जस टीवी देख रहे हो तुसीं, मैं के पी सिंह तुहाडा स्वागत करता हां। पंजाब दे विच शांति बहाली लई सारियां सरकारां कहिंदियां असीं कदम चुके आ ते शांति बहाली असीं इत्थे लियांती है, अतवाद नूं खत्म कीता, खाड़कूवाद नूं खत्म कीता, इत्थे जिहड़ियां विद्रोह दीआं आवाज़ां उठदीआं सी उस नूं खत्म कीता। पर पंजाब अज इहो जिहे हालात वल वधदा जा रिहा जिहड़ा चिंता दा विशा बनदा जा रिहा। पंज दिन विच चार रेप दीआं वारदातां वापरदीआं, बलात्कार दीआं वारदातां वापरदीआं, इहदे विच गैंग रेप दीआं वारदातां वी शामिल हैगीआं। हो सकता है कि इन्हां सारिआं पिछे वजह वख वखरी होवे, हो सकता है कि इस विच कोई परिवारक मैंबर भी शामिल होवे, ये सब जांच दा विशा हैगा। पर अज सवाल जदों पंजाब दी कानून व्यवस्था ते उठदे आ, फिर इह सवाल पुछणा बनदा कि कानून व्यवस्था दा कैप्टन कौन है। गैंगरेप ते सियासत भी हो रही है, अज बहस इसे करके कर रहे हैं। पंजाब च विगड़दी कानून व्यवस्था का मामला विधानसभा च गूंजिया, लुधियाना च वापरी गैंगरेप की वारदात ते विरोधियों ने पंजाब सरकार घेरी है। आपने पुलिस की ढिली कार्रवाई से सवाल चुके हैं, पार्टी वफद डीजीपी भी मिले, मुख्यमंत्री ने सख्त कार्रवाई का भरोसा दिता है, मनिया कानून व्यवस्था की समस्या हैगी है। हाई कोर्ट के चीफ जस्टिस को मिलकर फास्ट ट्रैक कोर्ट में कार्रवाई की मांग करा कि कैप्टन अमरिंदर सिंह का बयान आया। पांच दिन में लुधियाना सने अमृतसर फलोर मुक्तसर च भी शर्मनाक वारदात वापर रही हैं। ये तस्वीर तुसी पंज अपनी टीवी स्क्रीन पर देखोगे, लुधियाना, ये लुधियाना की तस्वीर है, लुधियाना जिथे एक गैंगरेप होया ते जिहड़े मुलजम फड़े गए है, सात दिन के रिमांड पर है, 10 तो 12 मुलजम इस दसे जा रहे हैं, कि जांच चल रही है। अमृतसर के गैंगरेप की घटना वापरती है, एक आटो चालक लुधियाना बाईपास भेजने के बहाने एक पीड़ित नूं होटल च लैके गया, उस तो बाद उसने बलात्कार किया गया, दोस्त नूं बुलाया गया, उसने भी उसने बलात्कार किया। लुधियाना की एक कुड़ी दसी जा रही है, ये मामले च भी जांच हो रही है। तीजी तस्वीर तुसीं देख रहे हो मुक्तसर की, ये मुक्तसर श्री मुक्तसर साहब विच मामला वापरिया है, इस दे विच जांच जिहड़ी थोड़ी जी जानकारां ते भी इसकी सूई जा रही है, कि है इस पूरे मामले की जांच पड़ताल तो बाद सामने आएगा कि मामला है की है। मामला थोड़ा जहा शकी जाप रहा फिलहाल जो पुलिस दस पा रही है। अगली तस्वीर तुसीं देख रहे हो फलोर की, फलोर में एक नेपाल की कुड़ी के नाल चार लोगों ने गैंगरेप किया है, तीन मुलजमान गिरफ़्तार भी कर लिया गया है, ये पुलिस दावा कर रही है, कि है तो इस सब दे विच मेडिकल हो रहा है तो जांच तो बाद सब कुछ सामने आएगा। सब तो वड्डी तस्वीर है की कर रही है सरकार, विरोधी सवाल चुक रहे हैं। तो सियासत कहती की है वह भी सुन लिए, रेप हो रहे हैं बच्चियां दे, जिस स्टेट च रेप होण 10-10 बंदे एक बच्ची ना रेप करन, कोई ला डाट रहा, इस करके मैं हुण बहुता नहीं कहणा। तो दीज गैंग रेप्स इज अ लॉ एंड ऑर्डर प्रॉब्लम, और लॉ एंड ऑर्डर प्रॉब्लम बड़ी सख्ती नाल असीं करांगे। मैं कह चुका कि मैं हाई कोर्ट के चीफ जस्टिस साहब नूं पर्सनली मिलके आई आस्क फॉर अ डे टू डे हियरिंग एंड अ मिनट टू मिनट हियरिंग, ताकि खत्म करिए इस नूं। वंस एंड ऑल नए केसेस चलते रहते हैं, इट शुड बी अ फास्ट ट्रैक कोर्ट। देखो जी, पंजाब दे विच पुलिस सही काम नहीं कर रही, जिथे पुलिस ने काम करना उत्थे करदी नहीं, जिथे नहीं करना उत्थे करदी है। पटियाले टीचर बैठे सी आपदी मंगा नूं लैके, इन्हां दी मंगा सुननियां सी, तुसीं डांगा मारियां पुलिस तों परवाह दीआं डांगा। जिथे पुलिस ने रेप रोकना सी, रेप विक्टम दी कॉल आई, ओह जिहड़ा उत्थे संबंधित थानेदार सी उहने उत्थे एक्शन नहीं लिया। हुण असीं सरकार साडे तों मंग इह वी जिहड़े बंदे ने एक्शन नहीं लिया वो तो 311 लाके उहनूं बरखास्त किया जाए, यह साडी मंग रखी गई। अपील की भी तुहाडे कोले टाइम नहीं हैगा, तुसी जिहड़ी गृह विजारता अपने किसी साथी मंत्री नूं दे दिओ, क्योंकि जिहड़ा सिटी सेंटर स्कैम अमृतसर इंप्रूवमेंट ट्रस्ट जिहदे करके तुसी गृह विजारत अपने कोले रखी सी, तां हल हो गए। हुण तुसी इह गृह विजारत किसी नूं दे दिओ, साथी मंत्री नूं इह महकमा दे दिओ, तां जो पंजाब दे अंदर लॉ एंड आर्डर मेनटेन हो सके। आया कि मुख्यमंत्री साहब कहिंदे जी मैं चीफ जस्टिस नूं मिलूंगा, उन्होंने कहूँगा भी सजा वास्ते प्रोसीजर तेज कर दिओ, पर तुसी रेपिस्टां नूं ना फड़िओ। उठाते रहेंगे ताकि अज असी विधानसभा के जीरो आर के भी यह मसला उठाया से, तो हुण असी डीजीपी साहब नूं मिलके आए हैं। डीजीपी साहब ने सानू कहा भी, एक इतने कैप्टन साहब ने कहा भी फास्ट ट्रैक कोर्ट जल्दी तो जल्दी फॉर्म की जाएगी, पर कैप्टन साहब नूं यह पता होना चाहिए भी फास्ट ट्रैक कोर्ट तो हैगी है, पर वह काम नहीं कर रही। जिहड़ा सिस्टम है उन्हों काम करन लाउणा जरूरी है, कोर्ट च किसी होर तरह दी कमेटियां फॉर्म करन नालों इन्हां तों काम लो। जे असी इन्हां नूं इस तरह इस सिस्टम नूं डिफंक्ट करके छड़ता, फिर तां अत्याचार डेली दे हुंदे रहणगे। इस तों असी होर आस रखीए कोई इस तों वड्डी घटना दा वी अंजाम आ सकदा। सवाल एक पुछा गया, वड्डा सवाल इस बहस दे विच इह पुछा जाएगा, गैंगवार ते ठल पाउण दे दावे वाली सरकार
गैंग रेप दी वारदातों को रोकने में नाकाम क्यों है, इस सवाल पर बहस करांगे। खास पैनल साडा इत्थे मौजूदा स्टूडियो दे विच होणा, तुहाडा तारफ करा रहा शशिकांत, साबका डीजीपी ने जेलां दे शशिकांत हरां दा लंबा तजर्बा है कानून व्यवस्था नूं देखण दा। शशिकांत जी, तुहाडा बहुत स्वागत है। कुलतार सिंह संधवा विधायक ने, आम आदमी पार्टी दे कुलतार सिंह संधवा कोटपुरा तों विधायक ने, कुलतार सिंह संधवा ने सदन में मुद्दा चुकया, इसलिए अज्ज इन्हां नूं इत्थे सद्दिया। संधवा साहब, तुहाडा बहुत स्वागत है। डॉक्टर तारा संधू कांग्रेस दे बुलाए, डॉक्टर तारा संधू तुहाडा बहुत स्वागत है। चंद सिंह बराड़ श्रोमणी अकाली दल दा बुला रहे, बराड़ साहब तुहाडा बहुत स्वागत है। प्रोफेसर मनजीत सिंह सियासी जानकार के तौर पर साडे नाल मौजूद रहे, नाल समाज शास्त्री भी हैगे, सोशियोलॉजी दे विद्यार्थी भी रहे हैं, प्रोफेसर भी है। प्रोफेसर मनजीत सिंह, तुहाडा बहुत स्वागत है। सब तो पहला सवाल डॉक्टर तारा संधू तुहाडा करना चाहूँगा। डॉक्टर तारा संधू, कानून व्यवस्था पंजाब की बिगड़ती जा रही है, सरकार की कर की रही है? देखो, जितों तक तो है अमन कानून की व्यवस्था का सवाल, वो कई पहलू होंगे। फॉर एग्जाम्पल, गैंगस्टर वालों अशांति फैलाई जाना, आ जड़े रेपिस्ट हुई घटनावां, ये सोशल डीजनरेशन जिहड़ी साडे यूथ च वधी है, ਉਹਦਾ ਵੀ ਇਹਦੇ ਵਿੱਚ ਫੈਕਟਰ ਹੈ। ਤੁਸੀਂ ਆਦੇ ਆਪ ਨੂੰ ਵਿਚਾਰ ਰਹੇ ਹੋ ਡਾਕਟਰ ਤਾਰਾ ਸੰਧੂ, ਇਹ ਗੱਲ ਕਹਿ ਕੇ ਸੋਸ਼ਲ ਡੀ ਜਨਰੇਸ਼ਨ ਦਾ ਜਿਹੜਾ ਤੁਸੀਂ ਨੁਕਤਾ ਲੱਭ ਕੇ ਲਿਆਏ ਹੋ ਡਾਕਟਰ ਤਾਰਾ ਸੰਧੂ, ਤੁਸੀਂ ਤੁਸੀਂ ਗੈਂਗਸਟਰਾਂ ਤੋਂ ਸ਼ੁਰੂ ਕਰ ਰਹੇ ਹੋ, ਡਿਬੇਟ ਹੀ ਤੁਸੀਂ ਗੈਂਗਸਟਰ ਤੋਂ ਸ਼ੁਰੂ ਕਰ ਰਹੇ ਹੋ, ਕਿਉਂ? ਉਹਦਾ ਰੀਜ਼ਨ ਹੈ ਨਾ ਕਿ ਵੀ ਮਤਲਬ ਅਮਨ ਕਾਨੂੰਨ ਦੀ ਸਥਿਤੀ ਨੂੰ ਇੱਕ ਇਕੱਲੇ ਇੱਕ ਇਸ਼ੂ ਨਾਲ ਨਹੀਂ ਜੋੜਦੇ, ਓਵਰਆਲ ਹੁੰਦਾ। ਹੁਣ ਫਾਰ ਐਗਜ਼ਾਮਪਲ, ਜਦੋਂ ਇੱਥੇ ਆਹ ਸਿਰਸੇ ਵਾਲੇ ਸਾਧ ਦਾ ਹੋਇਆ ਪਚਕੂਲੇ ਚ ਪੰਜਾਬ ਚ, ਡਾਕਟਰ ਤਾਰਾ ਸੰਧੂ ਤੁਸੀਂ ਡਿਬੇਟ ਨੂੰ ਕਮਾ ਰਹੇ ਹੋ, ਕੁੜੀਆਂ ਸੁਰੱਖਿਅਤ ਨਹੀਂ ਹੈਗੀਆਂ, ਧੀਆਂ ਬਾਹਰ ਨਿਕਲ ਤੋਂ ਡਰ ਰਹੀਆਂ, ਡਾਕਟਰ ਤਾਰਾ ਸੰਧੂ ਉਸ ਦਾ ਜਵਾਬ ਦਿਓ ਤੁਸੀਂ। ਬਿਲਕੁਲ, ਇਹ ਮਾੜੀਆਂ ਘਟਨਾਵਾਂ ਹੋਈਆਂ, ਔਰ ਮੈਂ ਸਮਝਦਾ ਕਿ ਉਹ ਸਰਕਾਰ ਫੇਲ ਹੋ ਗਈ। ਫੇਲ ਨਹੀਂ, ਉਹਨਾਂ ਨੇ ਫੜ ਕੇ ਅੰਦਰ ਦਿੱਤੇ, ਦੋਏ ਮੁੰਡੇ ਚੱਕ ਕੇ ਅੰਦਰ ਦਿੱਤੇ, ਦੂਜੇ ਵੀ ਚੱਕੇ ਜਾ ਰਹੇ ਆ। ਠੀਕ ਹੈ, ਇਸ ਤਾਰ ਸੰਧਵਾ ਕੁਤਾਰ ਸੰਧਵਾ ਕੁਤਾਰ ਸੰਧਵਾ ਤੁਸੀਂ ਫੇਲ ਕਿਉਂ ਕਹਿ ਰਹੇ ਹੋ? ਦੇਖੋ ਜੀ, ਪੰਜਾਬ ਦੇ ਵਿੱਚ ਐਕਚੁਲੀ ਪੁਲਿਸ ਦਾ ਇੱਕ ਡਰ ਹੋਣਾ ਚਾਹੀਦਾ, ਮਤਲਬ ਕਿਸੇ ਸਟੇਟ 'ਚ ਪੁਲਿਸ, ਇਹ ਨਹੀਂ ਵੀ ਹਰੇਕ ਥਾਂ ਪੁਲਿਸ ਨੇ ਜਾ ਕੇ ਕੁਛ ਕਰ ਦੇਣਾ, ਲੇਕਿਨ ਅਪਰਾਧੀਆਂ ਦੇ ਮਨ ਦੇ ਵਿੱਚ ਇਹ ਛਵੀ ਐਸੀ ਹੋਣੀ ਚਾਹੀਦੀ ਵੀ ਅਸੀਂ ਜੇ ਅਪਰਾਧ ਕਰਾਂਗੇ ਫੜੇ ਜਾਵਾਂਗੇ ਤਾਂ ਸਾਨੂੰ ਕੋਈ ਬਚਾ ਨਹੀਂ ਸਕੇਗਾ। ਇਹ ਚੀਜ਼ ਤਾਂ ਪੰਜਾਬ 'ਚ ਹੈ ਹੀ ਨਹੀਂ, ਝੂਠੇ ਕੇਸ ਬਣ ਰਹੇ ਆ, ਜਿੱਥੇ ਕਿਤੇ ਕ੍ਰਾਈਮ ਹੋ ਰਿਹਾ ਜਿਹੜੇ ਕ੍ਰਿਮੀਨਲ ਆ ਉਹ ਪੁਲਿਸ ਅਫਸਰਾਂ ਨਾਲ ਰਲੇ ਹੋਏ ਆ, ਉਹ ਸਮੇਂ 'ਤੇ ਐਕਸ਼ਨ ਨਹੀਂ ਕਰਦੇ। ਆ ਦੇਖੋ, ਇਹ ਬੇਟੀ ਦਾ ਜਿਹਦੇ ਨਾਲ ਵਿਚਾਰੀ ਨਾਲ ਲੁਧਿਆਣੇ ਗੈਂਗ ਰੇਪ ਹੋਇਆ, ਉਹਦਾ ਮੈਡੀਕਲ ਐਗਜ਼ਾਮੀਨੇਸ਼ਨ ਨਹੀਂ ਹੋਇਆ 24 ਘੰਟੇ, ਮਤਲਬ ਇਸ ਤੋਂ ਵੱਡੀ ਮਤਲਬ ਕੋਲੈਪਸ ਕੀ ਹੋ ਸਕਦਾ? ਐਡਾ ਵੱਡਾ ਵੱਡਾ ਘਿਨਾਉਣਾ ਕੰਮ ਹੋ ਗਿਆ ਹੋਵੇ ਅਤੇ ਡਾਕਟਰ ਕਹਿਣ ਹੈ ਨਹੀਂ ਕਿ ਜੀ ਕੱਲ੍ਹ ਨੂੰ ਆਓ, ਵਟ ਇਜ਼ ਦਿਸ ਨੌਨਸੈਂਸ? ਜਦੋਂ ਉਹਨੂੰ ਫੋਨ ਕੀਤਾ, ਉਹਨੂੰ ਜਿਹੜਾ ਉੱਥੇ ਥਾਣੇਦਾਰ ਸੀ, ਉਹ ਥਾਣੇਦਾਰ ਦੀ ਟਾਈਮ 'ਤੇ ਪਹੁੰਚਿਆ, ਮਤਲਬ ਇਹ ਅੱਛਾ, ਮੇਰੇ ਪਿੰਡ ਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉਹ ਕੁਛ ਬਦਮਾਸ਼ਾਂ ਕੁਛ ਲੋਕਾਂ ਨੇ ਬਦਮਾਸ਼ ਬੁਲਾ ਲਏ, ਲਿਆ ਕੇ ਉੱਥੇ ਲੜਾਈ ਕੀਤੀ, ਉਹ ਥਾਣੇ ਗਏ ਅਤੇ ਜਦੋਂ ਥਾਣੇ ਗਏ ਤਾਂ ਮੂਹਰੇ ਉਹ ਬਦਮਾਸ਼ ਸ਼ਰਾਬ ਪੀ ਕੇ ਥਾਣੇ ਤੁਰੇ ਫਿਰਨ, ਆਹ ਤਾਂ ਹਾਲਾਤ ਹੈ। ਮੈਂ ਉਹ SHO ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੇਰਾ ਸਿਸਟਮ ਨਹੀਂ ਠੀਕ, ਕਹਿੰਦਾ ਜੀ ਸਿਸਟਮ ਤਾਂ ਹੀ ਰਹਿੰਦਾ, ਤੁਸੀਂ ਦੱਸੋ ਕਿੱਥੇ ਸ਼ਿਕਾਇਤ ਕਰਨੀ ਹੈ, ਤੁਸੀਂ ਕਰ ਲਓ। ਮਤਲਬ ਆਹ ਤਾਂ ਹਾਲ ਹੈ ਇਹਨਾਂ ਦੀ, ਇਹਨਾਂ ਦੇ ਸਿਸਟਮ ਦਾ। ਕੁਲਦਾਸ ਸਿੰਧਵਾ, ਹੁਣ ਤੁਸੀਂ ਅਸਲ ਵਿੱਚ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਦਾ ਸਿਆਸੀਕਰਨ ਹੋ? ਮੈਂ ਕਹਿਣਾ ਚਾਹੁੰਦਾ ਨਾ ਸਿਆਸੀਕਰਨ ਕੀ, ਪੁਲਿਸ ਦੀਆਂ ਬਾਗਾਂ ਹੀ ਲਾਤੀਆਂ ਇਹਨਾਂ ਨੇ, ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ, ਉਹ ਬਸ ਆਈ ਆ ਕਹਿੰਦੇ ਅੰਨੀ ਪੀਂਦੀ ਦੇ ਕੁੱਤੀ ਚੜ੍ਹਦੀ ਆ, ਆਹ ਕੰਮ ਚੱਲੀ ਜਾਂਦਾ। ਚੰਜੀ ਬਰਾੜ, ਤੁਹਾਡੇ ਵੇਲੇ ਵੀ ਇਹ ਸਵਾਲ ਉੱਠਦੇ ਰਹੇ ਆ ਕਾਨੂੰਨ ਵਿਵਸਥਾ ਵਾਲੇ, ਹੁਣ ਤੁਸੀਂ ਗੱਲ ਕਹਿ ਰਹੇ ਹੋ ਕਿ ਇਹ ਜਿਹੜਾ ਗ੍ਰਹਿ ਮੰਤਰਾਲਾ ਹੈਗਾ ਉਹ ਫੇਲ ਹੋ ਚੁੱਕਿਆ ਹੈਗਾ, ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਪਹਿਲਾਂ ਤੁਹਾਡੀ ਸਰਕਾਰ ਵੇਲੇ ਜੋ ਜਿਸ ਤਰੀਕੇ ਨਾਲ ਗ੍ਰਹਿ ਮੰਤਰਾਲਾ ਕੰਮ ਕਰਦਾ ਪਿਆ ਸੀਗਾ, ਉਸ ਤਰੀਕੇ ਨਾਲ ਹੀ ਇਹ ਗ੍ਰਹਿ ਮੰਤਰਾਲਾ ਕੰਮ ਕਰਦਾ ਪਿਆ ਹੈਗਾ? ਦੇਖੋ, ਜਿਹੜੀਆਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਔਰ ਸਰਕਾਰ ਉਹਦੇ 'ਤੇ ਚੁਕੰਨੀ ਨਹੀਂ ਹੋ ਰਹੀ, ਉਹਦੇ ਤੋਂ ਸ਼ੱਕ ਪੈਂਦਾ ਕਿ ਸਰਕਾਰ ਜਿਹੜੀ ਹੈ ਇਸ ਪਾਸੇ ਧਿਆਨ ਦੇਣਾ ਹੀ ਨਹੀਂ ਚਾਹੁੰਦੀ, ਜਿਹਦੇ ਕਰਕੇ ਵਾਰ ਵਾਰ ਗੱਲ ਉੱਠਦੀ ਹੈ। ਨਹੀਂ ਤਾਂ ਜਿੰਨੇ ਜਿੰਨੇ ਵੱਡੇ ਕੇਸ ਹੈ, ਮੰਨ ਲਓ ਇਹਨਾਂ ਨੇ 311 ਲਾ ਕੇ ਉਹਨੂੰ ਡਿਸਮਿਸ ਕਰਨ ਦੀ ਗੱਲ ਕਹੀ ਹੈ, ਪਤਾ ਨਹੀਂ ਮੈਂ ਕਾਨੂੰਨ ਕੀ ਕਹਿੰਦਾ, DGP ਸਾਹਿਬ ਦੱਸ ਦੇਣਗੇ। ਮੈਨੂੰ ਤਾਂ ਇਹ ਲੱਗਦਾ ਉਹਨੂੰ ਸਗੋਂ ਦੀ ਇਹਦੇ 'ਚ ਇੱਕ ਕਿਸਮ ਦਾ 120 ਵੀ 'ਚ ਨਾਲ ਰੱਖਣਾ ਚਾਹੀਦਾ, ਵੀ ਜੇ ਰੇਪ ਕਰਨ ਵੇਲੇ ਜਦੋਂ ਉਹ ਫੋਨ ਉਹਨੂੰ SHO ਜਾਂ ਥਾਣੇਦਾਰ ਜਿਹੜੇ ਨੂੰ ਵੀ ਕੀਤਾ, ਅਤੇ ਜੇ ਉਹਨੇ ਰੋਕਣ ਲਈ ਕੋਸ਼ਿਸ਼ ਨਹੀਂ ਕੀਤਾ ਕ੍ਰਾਈਮ, ਤਾਂ ਇਹਦਾ ਮਤਲਬ 120 ਵਿੱਚ ਨਾਲ ਵੀ ਰੱਖਣਾ ਚਾਹੀਦਾ, ਕਿਉਂਕਿ ਉਹਦੇ ਕੋਲ ਸਮਾਂ ਸੀ। ਜੇ ਉਸ ਸਮੇਂ 'ਤੇ ਕਾਰਵਾਈ ਕਰਦਾ ਤਾਂ ਹੋ ਸਕਦਾ ਉਸ ਲੜਕੀ ਦੇ ਨਾਲ ਰੇਪ ਜਿਹੜਾ ਉਹ ਨਾ ਹੁੰਦਾ, ਅਤੇ ਉਸ ਤੋਂ ਬਾਅਦ ਦੀਆਂ ਘਟਨਾਵਾਂ, ਡਾਕਟਰੀ ਨਾ ਕਰਨਾ, ਮੁਕਤਸਰ ਸਾਹਿਬ ਦੇ ਵਿੱਚ ਉਹ ਲੜਕੀ ਵਿਆਹ ਵਾਸਤੇ ਤਿਆਰ ਹੋਣ ਆਈ, ਉਹਦਾ ਕੀ ਹੋਇਆ? ਮਤਲਬ ਇੱਕ ਕਿਸਮ ਦਾ ਪੁਲਿਸ ਦਾ ਡਰ ਜਿਹੜਾ ਹੈ ਨਾ, ਜਿਹੜੀ ਸੰਧਵਾ ਸਾਹਿਬ ਨੇ ਗੱਲ ਕਹੀ ਹੈ, ਮੈਂ ਇੱਕ ਗੱਲ ਨਾਲ ਸਹਿਮਤ ਹੈ, ਪੁਲਿਸ ਦਾ ਅਤੇ ਕਾਨੂੰਨ ਦਾ ਡਰ ਮੁੱਕਦਾ ਜਾਂਦਾ, ਅਤੇ ਜੇ ਇਹ ਡਰ ਮੁੱਕ ਗਿਆ, ਕੱਲੀ ਗੱਲ ਇੱਥੇ ਨਹੀਂ ਖੜਨੀ, ਇਹ ਗਾਂ ਦਿਨੋਂ ਦਿਨ ਜਿਹੜੇ ਹਾਲਾਤ ਹੈ ਪੰਜਾਬ ਦੇ ਹੋਰ ਬਹੁਤ ਜ਼ਿਆਦਾ। ਪੁਲਿਸ ਦਾ ਡਰ ਕਿਉਂ ਮੁੱਕਦਾ ਜਾ ਰਿਹਾ, ਵਜ੍ਹਾ ਕੀ ਲੱਗਦੀ ਇਹ? ਹੁਣ ਵਜ੍ਹਾ ਪੁਲਿਸ ਦਾ ਸਿਆਸੀਕਰਨ, ਨਹੀਂ ਦੇਖੋ ਸਿਆਸੀਕਰਨ ਤਾਂ ਹੋਊਗਾ ਹੀ ਹੋਊਗਾ, ਪਰ ਮੈਂ ਕਹਿਣਾ ਕਿ ਜਦੋਂ ਮਾਈ ਬਾਪ ਹੀ ਨਹੀਂ ਸਮਝਦਾ ਕੋਈ, ਜੇ ਸਰਕਾਰ ਦੇ ਵਿੱਚ ਮਾਈ ਬਾਪ
अज इन्हों के एम एल ए खुद पिट रहे हैं, अज इन्हों के लीडर सारे खुद पिट रहे हैं, सारे पंजाब दे विच हाहाकार हुई पई है। जिवें टीचरां दी गल करते गृहमंत्री बदलना चाहिए, मैं तो मुख्यमंत्री बदलना चाहिए। एक छोटा ब्रेक लेने ब्रेक तों वापस आवांगे। हालात क्यों बदलणगे? गृहमंत्री बदलना बदलणगे, मुख्यमंत्री बदलना बदलणगे, जां नीत बदलना बदलणगे? कानून वसा दा कैप्टन कौन आ? ब्रेक तों वापस आ रहे हैं। ਵੱਡਾ ਸਵਾਲ ਇੱਕੋ ਪੁੱਛ ਰਹੇ ਇਸ ਬਹਿਸ ਦੇ ਵਿੱਚ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਗੈਂਗਵਾਰ 'ਤੇ ਠੱਲ ਪਾਉਂਦੇ ਦਾਅਵਿਆਂ ਵਾਲੀ ਸਰਕਾਰ ਗੈਂਗਰੇਪ ਦੀਆਂ ਵਾਰਦਾਤਾਂ ਨੂੰ ਰੋਕਣ 'ਚ ਨਾਕਾਮ ਕਿਉਂ ਆ? ਸ਼ਸ਼ੀ ਕਾਂਤ ਜੀ, ਪੁਲਿਸ ਦਾ ਡਰ ਮੁੱਕ ਗਿਆ, ਕਿਉਂ ਮੁੱਕਿਆ? ਪੁਲਿਸ ਦਾ ਡਰ ਮੁੱਕਿਆ ਹੈਗਾ, ਉਹਦੇ ਬਾਅਦ 'ਚ ਆਊਂਗਾ। ਪਹਿਲੇ ਇੱਕ ਸੈਂਟੈਂਸ ਮੈਂ ਕਹਿਣਾ ਚਾਹੁੰਦਾ ਹੈਗਾ, ਜੇ ਲਾਅ ਐਂਡ ਆਰਡਰ ਦੀ ਜਿਹੜੀ ਗੱਲ ਕਰਦੇ ਹੈਗੇ ਨੇ, ਸਿਰਫ ਪੋਲੀਟੀਸ਼ੀਅਨਸ ਦੀ ਚੋਚਲੇਬਾਜ਼ੀ ਹੈਗੀ ਹੈ। ਕੋਈ ਪੋਲੀਟੀਸ਼ੀਅਨਸ ਲਾਅ ਐਂਡ ਆਰਡਰ ਨੂੰ ਸੰਭਾਲਣ ਲਈ ਤਿਆਰ ਨਹੀਂ ਹੈਗਾ ਹੈ। ਵਰਨਾ ਪੰਜਾਬ ਦੇ ਵਿੱਚ ਇੱਕ ਪੁਰਾਣਾ ਸਿਸਟਮ ਸੀ ਜਿਹੜਾ ਕਿ ਬੜਾ ਸਫਲਤਾਪੂਰਵਕ ਚੱਲ ਰਿਹਾ ਸੀ। ਪਿੰਡਾਂ 'ਚ ਲੰਬਰਦਾਰ ਹੁੰਦੇ ਸਨ ਅਤੇ ਚੌਕੀਦਾਰ ਹੁੰਦਾ ਸੀ, ਜ਼ੈਲਦਾਰ ਹੁੰਦੇ ਸੀ। ਸਮਾਂ ਦੇ ਨਾਲ ਨਾਲ ਉਹ ਸਾਰੇ ਰਿਪਲੇਸ ਹੋ ਗਏ, ਉਹਨਾਂ ਦੀ ਥਾਂ 'ਤੇ ਆ ਗਏ ਜਿਹੜੇ ਪੋਲੀਟੀਕਲ ਬੰਦੇ ਹੈਗੇ ਨੇ, ਕਿਸੇ ਵੀ ਪੋਲੀਟੀਕਲ ਪਾਰਟੀ ਦੇ ਹੈਗੇ ਨੇ। ਉਹਨਾਂ ਦੇ ਬੰਦੇ ਥਾਣੇਦਾਰ ਲੱਗਣਗੇ, ਉਹਨਾਂ ਦੇ ਬੰਦੇ ਜਿਹੜਾ ਕੁਛ ਕਰਨਗੇ ਕਰਨਾ ਹੈਗਾ। ਔਰ ਹਾਂ, ਪੁਲਿਸ ਦਾ 100% ਪੋਲੀਟੀਸਾਈਜੇਸ਼ਨ ਹੋ ਗਿਆ ਹੈਗਾ। ਔਰ ਜਦੋਂ ਇੱਕ ਡਰ ਜਿਹੜਾ ਹੈਗਾ, ਮੈਂ ਕਹਾਂਗਾ ਪੁਲਿਸ ਦਾ, ਪੁਲਿਸ ਅਫਸਰਾਂ ਵੱਲੋਂ ਖਤਮ ਹੋ ਗਿਆ ਹੈਗਾ। ਉਹਨਾਂ ਨੂੰ ਇਹ ਡਰ ਹੀ ਨਹੀਂ ਹੈਗਾ ਹੁਣ ਕਿ ਉਹ ਕਿਸੇ ਦੇ ਵੱਲ ਜ਼ਿੰਮੇਦਾਰ ਹੈਗੇ ਨੇ, ਕਿਸੇ ਦੇ ਲਈ ਕਿਸੇ ਨੂੰ ਜਵਾਬਦੇਹੀ ਉਹਨਾਂ ਨੇ ਕਰਨੀ ਹੈਗੀ ਹੈ। ਮੇਨ ਪ੍ਰੋਬਲਮ ਇਹ ਆਈ ਹੈਗੀ, ਤਾਂ ਹੀ ਜਿਹੜਾ ਹੈਗਾ ਪੂਰਾ ਇੱਕ ਢਿੱਲ ਜਿਹੜੀ ਹੈਗੀ ਹਰ ਤਰਫ ਆ ਰਹੀ ਹੈਗੀ ਹੈ। ਨਹੀਂ, ਪੁਲਿਸ ਪਬਲਿਕ 'ਚ ਤਾਲਮੇਲ ਘੱਟ ਗਿਆ, ਪੁਲਿਸ ਪਬਲਿਕ ਦੇ ਵਿੱਚ ਤਾਲਮੇਲ ਵੀ ਘਟਿਆ ਹੈਗਾ, ਕਿਉਂਕਿ ਕਾਫੀ ਪੁਲਿਸ ਅਫਸਰ ਜਿਹੜੇ ਹੈਗੇ, ਇੰਗਲਿਸ਼ ਦੇ ਵਿੱਚ ਇੱਕ ਕਹਾਵਤ ਹੈਗੀ, ਆਪਣੇ ਆਈਵਰੀ ਟਾਵਰ ਵਿੱਚ ਬੈਠੇ ਹੈਗੇ ਨੇ, ਆਪਣੇ ਆਪ ਨੂੰ ਸਮਝਦੇ ਹੈਗੇ ਨੇ ਸ਼ਾਇਦ ਉਸ ਇਲਾਕੇ ਦੇ ਨਵਾਬ ਹੈਗੇ ਨੇ। ਕਾਫੀ ਸਾਰੇ ਉਹਦੇ 'ਚ ਇਹ ਵੀ ਹੈਗੇ ਨੇ ਜਿਹੜੇ ਸ਼ਾਮ ਹੋਈ ਤਾਂ ਉਹਨਾਂ ਨੂੰ ਦਾਰੂ ਚਾਹੀਦੀ ਹੈਗੀ, ਉਹਦੇ ਬਾਅਦ ਬਾਹਰ ਨਿਕਲਣਾ ਜਿਹੜਾ ਹੈਗਾ ਉਹ ਉਹਨਾਂ ਦੇ ਲਈ ਪਾਪ ਹੈਗਾ। ਬੇਸਿਕਲੀ ਇਟਸ ਨੋਟ ਓਨਲੀ ਪੋਲੀਟੀਸਾਈਜੇਸ਼ਨ ਬਟ ਟੋਟਲ ਡੀਗ੍ਰੇਸ਼ਨ, ਤੁਸੀਂ ਕਹਿ ਦਿਓ ਡੀਗ੍ਰੇਡ ਹੋ ਗਿਆ ਹੈਗਾ ਪੁਲਿਸ ਸਿਸਟਮ। ਔਰ ਜੋ ਪੁਰਾਣਾ ਸਹੀ ਸਿਸਟਮ ਹੋਣਾ ਚਾਹੀਦਾ ਸੀ, ਜਿਹਨੂੰ ਹੋਰ ਸਟਰੈਂਥਨ ਕਰਨਾ ਚਾਹੀਦਾ ਸੀ, ਉਹਦੇ ਬਾਰੇ ਕੋਈ ਨਹੀਂ ਸੋਚਦਾ। ਠੀਕ ਹੈ, ਪ੍ਰਸਮਨਜੀਤ ਸਿੰਘ, ਤੁਸੀਂ ਦੋ ਸਵਾਲਾਂ ਜਵਾਬ ਦਿੰਦੇ ਹੋ। ਇੱਕ ਤਾਂ ਡਾਕਟਰ ਤਾਰਾ ਸਿੰਘ ਸੰਧੂ ਹੋਰਾਂ ਨੇ ਕਿਹਾ ਕਿ ਸੋਸ਼ਲ ਡੀਜਨਰੇਸ਼ਨ ਦੀ ਵਜ੍ਹਾ ਕਰਕੇ ਹੋਇਆ। ਇੱਕ ਸਵਾਲ ਜਿਹੜਾ ਇਹਨਾਂ ਨੇ ਕੀਤਾ ਹੈਗਾ ਕਿ ਪੁਲਿਸ ਦਾ ਸਿਸਟਮ ਹੈ ਜਿਹੜਾ ਉਹ ਡੀਗ੍ਰੇਡ ਹੋ ਚੁੱਕਿਆ, ਇਹਨਾਂ ਦੋਨਾਂ ਸਵਾਲਾਂ ਦਾ ਜਵਾਬ ਚਾਹੀਦਾ। ਬਿਲਕੁਲ ਬਿਲਕੁਲ, ਮੈਂ ਠੋਕ ਕੇ ਜਵਾਬ ਦਿੰਦਾ ਹਾਂ। ਇਹ ਸਮਾਜਿਕ ਨਿਗਾਰ ਨਹੀਂ ਆਇਆ, ਰਾਜਨੀਤਿਕ ਨਿਗਾਰ ਆਇਆ। ਸਾਡੇ ਦੇਸ਼ ਦੇ ਵਿੱਚ ਜਿੰਨੇ ਟੋਟਲ ਐਮ ਐਲ ਏ ਅਤੇ ਐਮ ਪੀ ਹੈਗੇ ਆ, ਤੀਜਾ ਹਿੱਸਾ ਉਹਨਾਂ ਦੇ ਉੱਤੇ ਕ੍ਰਿਮੀਨਲ ਚਾਰਜ ਹੈਗੇ। ਹੁਣ ਦੱਸੋ ਮੈਨੂੰ ਨਿਗਾਰ ਕਿਹਦੇ 'ਤੇ ਆਇਆ ਆ? ਪੋਲੀਟਿਕਸ ਦੇ ਨਿਗਾਰ ਆਇਆ। ਪੋਲੀਟਿਕਸ ਜਿਹੜੀ ਆ ਸਾਡੀਆਂ ਪੋਲੀਟੀਕਲ ਪਾਰਟੀਆਂ, ਉਹ ਆਪਣਾ ਫਰਜ਼ ਲੋਕਾਂ ਪ੍ਰਤੀ ਭੁੱਲ ਚੁੱਕੀਆਂ, ਅਤੇ ਆਪੋ ਆਪਣੇ ਟੱਬਰਾਂ ਨੂੰ ਅਤੇ ਗਾਂਹ ਟੱਬਰਾਂ ਦੇ ਵਿੱਚੋਂ ਨਿਆਣਿਆਂ ਨੂੰ ਚੋਣਾਂ 'ਚ ਕਿਵੇਂ ਖੜ੍ਹੇ ਕਰਨਾ ਅਤੇ ਆਪਣੇ ਆਪ ਦੇ ਘਰ ਕਿਵੇਂ ਭਰਨੇ, ਉੱਧਰ ਨੂੰ ਚੱਲ ਪਈਆਂ ਜਿਵੇਂ ਰਾਜੇ ਮਹਾਰਾਜੇ ਕਰਦੇ ਸੀ। ਇਹ ਡੈਮੋਕ੍ਰੇਸੀ ਦੇ ਬੇਸਿਕ ਅਸੂਲਾਂ ਦੇ ਵਿਰੁੱਧ ਹੈਗੀ ਆ। ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਇਹ ਦੱਸੋ ਕਿ ਜਿਹੜਾ ਆਮ ਜਨ ਸਧਾਰਨ ਆ, ਠੀਕ ਹੈ, ਕ੍ਰਿਮੀਨਲ ਉਹਦੇ 'ਚ ਹੁੰਦੇ ਆ, ਸਾਰੇ ਹੈਗੇ ਆ ਆਮ। ਮੈਂ ਇਹ ਵੀ ਗੱਲ ਇਹਨਾਂ ਨਾਲ ਮੰਨ ਲੈਂਦਾ ਹੈ ਕਿ ਜਿੱਥੇ ਗਰੀਬੀ ਆ ਉਹਦੇ ਵਿੱਚ ਕਈ ਵਾਰੀ ਕ੍ਰਿਮੀਨਲ ਗੈਂਗ ਵਗੈਰਾ ਪੈਦਾ ਹੋ ਜਾਂਦੇ ਆ, ਕੁਛ ਕਿਹਨਾਂ ਨੇ ਰੋਕੇ ਵੀ ਹੈਗੇ ਆ। ਪਰ ਇਹਦੇ ਨਾਲ ਹੀ ਜਿਹੜਾ ਆਮ ਬੰਦਾ ਉਹ ਜ਼ਿਆਦਾ ਫਿਰ ਵੀ ਸੰਸਕਾਰਾਂ ਨਾਲ ਬੱਝਿਆ, ਅੱਖ ਦੀ ਸ਼ਰਮ ਮੰਨਦਾ ਆ। ਜੋ ਰਾਜਨੀਤਿਕ ਲੋਕ ਕਰਦੇ ਆ ਜਿਸ ਢੰਗ ਨਾਲ, ਪੁਲਿਸ ਅੱਧੀ ਪੁਲਿਸ ਤਾਂ ਪੁਲਿਸ ਨੂੰ ਸਾਂਭਣ 'ਤੇ ਲੱਗੀ ਹੋਈ ਆ। ਮੈਨੂੰ ਇੱਕ ਇਹ ਗੱਲ ਦੱਸੋ, ਡੀ ਜੀ ਪੀ, ਆਈ ਜੀ, ਡੀ ਜੀ ਪੀ, ਜਿਹੜੇ ਛੋਟੇ ਏ ਡੀ ਜੀ ਪੀ ਆ, ਅੱਧੇ ਪੁਲਿਸ ਦੇ ਬੰਦੇ ਪੁਲਿਸ ਨੂੰ ਸਾਂਭਣ ਲਈ ਲੱਗੇ, ਦੱਸ ਇਹਨਾਂ ਨੂੰ ਕਾਹਦਾ ਡਰ ਆ? ਨਹੀਂ, ਮੈਂ ਸਮਝੀ ਸੀ ਜਿਹੜੇ ਜਿਹੜੇ ਆ ਵੀ ਕਹਿ ਰਹੇ ਹੋ, ਹਾਂਜੀ, ਪੁਲਿਸ ਵਾਲੇ ਪੁਲਿਸ ਨੂੰ ਸਾਂਭਣ 'ਚ ਲੱਗੇ ਹੋਏ ਆ, ਪੁਲਿਸ ਵਾਲੇ ਪੋਲੀਟੀਸ਼ੀਅਨ ਸਾਂਭਣ ਵਿੱਚ ਲੱਗੇ ਹੋਏ ਆ, ਤੇ ਪੁਲਿਸ ਵਾਲੇ ਪੰਜਾਬ ਨੂੰ ਕਦੋਂ ਸਾਂਭਣਗੇ? ਬਿਲਕੁਲ ਟਾਈਮ ਹੀ ਨਹੀਂ ਹੈ, ਨਾ ਉਹਨਾਂ ਕੋਲ ਬੰਦੇ ਬਚਦੇ ਹੀ ਨਹੀਂ ਇੱਕ ਦੂਜੇ ਨੂੰ ਸਾਂਭਣ। ਔਰ ਅਫਸਰਾਂ ਦੀ ਹੇੜ ਐਡੀ ਵੱਡੀ ਆ ਪੁਲਿਸ ਅਫਸਰਾਂ ਦੀ ਕਿ ਉਹਨਾਂ ਦੀ ਲੋੜ ਹੀ ਕੋਈ ਨਹੀਂ ਹੈ, ਟੌਪ ਹੈਵੀ ਹੋ ਗਿਆ ਸਾਰਾ ਸਿਸਟਮ। ਇਹ ਮੈਨੂੰ ਡੀ ਜੀ ਪੀ ਥੋੜ੍ਹਾ ਜਿਹਾ ਮੈਂ ਸਖਤ ਸ਼ਬਦਾਂ 'ਚ ਕਹਿ ਰਿਹਾ, ਗੁੱਸਾ ਨਾ ਕਰਨ, ਬਹੁਤ ਹੀ ਜ਼ਿਆਦਾ। ਇੱਕ ਆਈ ਜੀ ਸੀ ਸਾਰੇ ਪੰਜਾਬ ਨੂੰ ਸਮਝਦਾ ਸੀ, ਬੜਾ ਸੋਹਣਾ ਲਾਅ ਐਂਡ ਆਰਡਰ ਸੀਗਾ, ਹੁਣ ਮੇਰਾ ਖਿਆਲ ਅਣਗਿਣਤ ਆਈ ਜੀ ਹੈਗੇ ਆ, ਕਿੰਨੇ ਵੱਡਾ ਅਫਸਰ ਹੋ ਗਏ। ਦੂਜੀ ਗੱਲ ਮੈਂ ਜ਼ਰੂਰ ਤੁਹਾਡੀ ਦਾ ਜਵਾਬ ਦੇਣਾ ਚਾਹੁੰਦਾ, ਬਿਲਕੁਲ ਸਿਆਸੀਕਰਨ ਹੋ ਗਿਆ, ਸਾਂਝ ਭਿਆਲੀ ਪਾ ਲਈ ਆ। ਤੂੰ ਕੌਣ? ਤੁਸੀਂ ਮੈਨੂੰ ਤੂੰ ਕਹਿੰਦੇ ਜਿਹੜੇ ਪੰਜਾਬੀ 'ਚ, ਤੂੰ ਮੇਰੀ ਪਿੱਠ ਠੋਕ ਮੈਂ ਤੇਰੀ ਪਿੱਠ ਠੋਕਦਾ। ਰਾਜਨੀਤਿਕ ਲੋਕਾਂ 'ਤੇ, ਜਿਹੜੀ ਪੁਲਿਸ ਦੇ ਵਿੱਚ ਅਤੇ ਵਿੱਚੇ ਬਿਊਰੋ ਅਫਸਰਾਂ ਦੇ ਵਿੱਚ ਇਹ ਸਾਂਝ ਭਿਆਲੀ ਬੜੀ ਜ਼ਬਰਦਸਤ ਹੋ ਗਈ ਆ, ਜਿਹ 'ਚੋਂ ਲੋਕ ਬਾਹਰ ਹੋ ਗਏ ਆ। ਇਸ ਕਰਕੇ ਮੇਰਾ ਖਿਆਲ ਆ, ਕ੍ਰਾਈਮ ਹੈ ਜਾਂ ਨਹੀਂ ਹੈ, ਇਹ ਲਾਅ ਜਾਂ ਪੁਲਿਸ ਵਾਲੇ ਡਿਸਾਈਡ, ਉਹਨਾਂ ਦਾ ਕਾਨੂੰਨ ਨਹੀਂ ਕਰਦਾ, ਇਹ ਰਾਜਨੀਤਿਕ ਲੋਕ ਮੂਵਮੈਂਟ ਕਰਦੇ ਆ ਕਿ ਇਹ ਕ੍ਰਾਈਮ ਹੈ ਕਿ ਨਹੀਂ ਹੈ। ਔਰ ਜਿਹੜੇ ਸ਼ਰੀਫ ਬੰਦੇ ਆ ਉਹਨਾਂ ਨੂੰ ਕ੍ਰਾਈਮ ਦੇ ਵਿੱਚ ਕਿਵੇਂ ਘਸੀੜਨਾ ਆ, ਉਹ ਵੀ ਰਾਜਨੀਤਿਕ ਬੰਦੇ ਆਪਣੇ ਹੁਕਮਾਂ ਦੇ ਨਾਲ ਕਰਦੇ ਆ, ਸਾਰਾ ਕੁਝ ਹੁੰਦਾ। ਗਿੱਲ ਸਾਹਿਬ ਦੀ ਤੁਸੀਂ ਜਿਹੜੇ ਕੇਸ ਆ ਪਿੱਛੇ ਉਹਨਾਂ ਨੇ ਕੱਢੇ, ਦੇਖੇ ਆ ਕਿੰਨੇ ਕੇਸ ਜਿਹੜੇ ਫੇਕ ਕੇਸ ਵੀ ਸੀਗੇ। ਠੀਕ ਹੈ, ਸ਼ਸ਼ੀਕਾਂਤ ਜੀ, ਇੱਕ ਸਵਾਲ ਜਵਾਬ ਦਿਓ। ਇੱਕ ਜਿਹੜੀ ਇਹਨਾਂ ਨੇ ਗੱਲ ਕੀ ਹੈ ਕਿ ਪੁਲਿਸ ਦੇ ਅਫਸਰ ਜ਼ਿਆਦਾ ਹੋ ਗਈ ਆ,
मैं इस नाल सवाल थोड़ा जोड़ना चाहना, एडीजीपी दे ओहदे ज्यादा हो गया, इस करके तो नहीं सारी दिक्कत आ रही? देख बेसिक गल यह हैगी है, जिस तरह इन्होंने कहा है एक पंजाब होंदा सी, पंजाब हरियाणा हिमाचल सारा दिल्ली विल्ली सारा कट्ठा होंदा सी, महापंजाब एक आईजी उन्हें सामदा सी, और उस वेले जो सिस्टम की गल की है, चाहे डंबरदार की गल कर दो जैलदार की कर दो, सिस्टम सी आईजी तरीक च टॉप हैवी हो गई हैगी है, टॉप हैवी दे नाल हो गया है किहड़ा अफसर किहड़े पॉलिटिशियन नूं सामदा हैगा ताकि उन्हें होर उच्ची कुर्सी मिल सके, चाहे तुसीं थानेदार की गल कर लो, चाहे पुलिस के दूजे अफसर उच्चे जड़े है उन्होंने गल कर लो, इस टोटल डिजेनरेशन और पोलिटिसाइजेशन जिदे करके पंगा है। ठीक है, तो डरदार संत जो सवाल मैं तुम्हें करन जा रहा हूँ, यह हो सकता तुहाडियां विरोधी पार्टियों को पसंद ना हो, मेरा सवाल है तुम ये दावे कर दो कि असं नशे से ठल पा लीए चिट्टे ते, चिट्टे ते कह रहे हो ना तुसीं, एक तुसीं कह रहे गैंगवार नूं असीं रोक लिया, गैंगस्टर नूं रोक लिया, यह गैंगस्टर नूं रोकण दे विचाले चिट्टे नूं ठल पाउण दे विचाले तां नहीं इहो जिहियां घटनावां वापर रहियां? नहीं, यू इस गल ना नहीं जोड़ते, मैं इनू जिवे इन्होंने कहा जी भी एक आई जी हुंदा सी गा अंदर कर देना जा एलिमिनेट कर देना, और 1414 ਨੂੰ ਜਾਂ ਅੰਦਰ ਕਰ ਦੇਣਾ ਜਾਂ ਐਲੀਮੀਨੇਟ ਕਰ ਦੇਣਾ, ਇਹ ਹੋਇਆ ਕਿ ਨਹੀਂ ਹੋਇਆ? ਇਸੇ ਪੰਜਾਬ 'ਚ ਹੀ ਹੋਇਆ, ਇਸੇ ਪੰਜਾਬ 'ਚ ਜਿਹੜੀਆਂ 7 ਟਾਰਗੇਟ ਕਿਲਿੰਗ ਲੱਭ ਹੀ ਨਹੀਂ ਸੀ ਰਹੀਆਂ, ਉਹਨਾਂ 'ਚੋਂ 6 ਲੱਭ ਕੇ ਦਿੱਤੀਆਂ ਕਿ ਨਹੀਂ ਦਿੱਤੀਆਂ, ਇਹ ਲਾਰਡ ਆਰਡਰ ਦਾ ਹਿੱਸਾ ਨਹੀਂ? ਮੈਂ ਜਿਹੜੀ ਗੱਲ ਕਹਿਣੀ, ਮੈਂ ਉਹੀ ਤਾਂ ਸਵਾਲ ਕਰ ਰਿਹਾ, ਤੁਹਾਡੇ ਦਾਅਵਿਆਂ ਦੇ ਵਿਚਾਲੇ ਇਹ ਵਾਰਦਾਤਾਂ ਇਸ ਕਰਕੇ ਤਾਂ ਨਹੀਂ ਵਧੀਆਂ? ਨਹੀਂ, ਇਹ ਮੈਂ ਸਮਝਦਾ ਕਿ ਸੋਸਾਇਟੀ ਦੇ ਵਿੱਚ ਜਿਹੜੀ ਡੀਜਨਰੇਸ਼ਨ ਹੈ ਉਹ ਬਹੁਤ ਜ਼ਿਆਦਾ ਪ੍ਰਵੇਲ ਕਰ ਰਹੀ ਹੈ, ਔਰ ਉਹ ਕੱਲੀ ਇਸ ਪਾਸੇ ਨਹੀਂ ਕਰ ਰਹੀ। ਠੀਕ ਹੈ, ਕੋਤਾਰ ਸੰਧਵਾ, ਕੋਤਾਰ ਸੇ ਸੰਧਵਾ, ਸਮਾਜ ਹੀ ਜ਼ਿੰਮੇਵਾਰ ਹੈ। ਦੇਖੋ ਜੀ, ਬਿਲਕੁਲ ਸਮਾਜ ਦਾ ਤਾਂ ਬੜਾ ਵੱਡਾ ਇਹ ਹੁੰਦਾ, ਕਦਰਾਂ ਕੀਮਤਾਂ ਡੀਜਨਰੇਟ ਹੋ ਰਹੀਆਂ, ਬਿਲਕੁਲ ਮੰਨੀ ਜਾ ਸਕਦੀ ਹੈ, ਪਰ ਫਿਰ ਸਰਕਾਰ ਕਾਹਦੇ ਵਾਸਤੇ ਹੈ? ਸਰਕਾਰ ਦਾ ਡਰ ਤਾਂ ਹੋਣਾ ਚਾਹੀਦਾ, ਅੱਜ ਸਰਕਾਰ ਦਾ ਡਰ ਹੀ ਨਹੀਂ ਹੈ। ਅੱਜ ਕੋਈ ਕ੍ਰਿਮੀਨਲ, ਤੁਸੀਂ ਦੇਖੋ ਨਸ਼ਾ ਇਹ ਕਹਿੰਦੇ ਅਸੀਂ ਬੰਦ ਕਰਤਾ, ਨਸ਼ਾ ਕਿਹੜਾ ਪਿੰਡ ਆ ਜਿਹੜੇ ਪਿੰਡ 'ਚ ਹੈ ਨਹੀਂ ਸੀ ਅਕਾਲੀਆਂ ਵੇਲੇ, ਉਹਨਾਂ ਪਿੰਡਾਂ 'ਚ ਵੀ ਚਲਾ ਗਿਆ, ਮਤਲਬ ਤੁਸੀਂ ਤਾਂ ਉਹਦੇ ਨਾਲ ਅੱਗੇ ਲੰਘ ਗਏ ਹੋ, ਕੋਈ ਮਕੈਨਿਜ਼ਮ ਨਹੀਂ। ਅੱਛਾ, ਇਹ ਕਹਿੰਦੇ ਅਸੀਂ ਨਸ਼ਾ ਛਡਾ ਰਹੇ ਹਾਂ, ਮੈਂ ਨਸ਼ਾ ਸੈਂਟਰ ਛਡਾਊ ਸੈਂਟਰ ਫਰੀਦਕੋਟ ਉੱਥੇ ਵਿਜ਼ਿਟ ਕੀਤਾ, ਉੱਥੇ ਬਹੁਤ ਔਖਾ ਕੰਮ ਹੈ, ਉੱਥੇ ਉਹ ਕਹਿੰਦੇ ਦਵਾਈਆਂ ਹੀ ਨਹੀਂ ਪੂਰੀਆਂ ਆਉਂਦੀਆਂ। ਅੱਛਾ, ਜਿਨ੍ਹਾਂ ਨੂੰ ਛਡਾਇਆ ਉਹਨਾਂ ਨੂੰ ਬੁਪਰੀ ਨੋਰਫਿਨ 'ਤੇ ਲਾਤਾ, ਉਹ ਹੋਰ ਮਹਿੰਗਾ ਨਸ਼ਾ ਹੋ ਗਿਆ। ਮਤਲਬ ਇਹ ਤਾਂ ਪੰਜਾਬ ਤਾਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੰਜਾਬ ਹੁਣ ਮਰ ਚੁੱਕਿਆ, ਇਹ ਲੋਕ ਹੁਣ ਉਹਨੂੰ ਮਰੇ ਦਾ ਮਾਸ ਚੂੰਦ ਰਹੇ ਆ, ਆਹ ਹਾਲਾਤ ਹੈ। ਔਰ ਜਿਹੜੀ ਗੱਲ ਪੁਲਿਸ ਦੀ ਕਹਿੰਦੇ ਆ, ਪਰਸੋਂ ਚੌਥੇ ਇੱਕ ਹੋਈ ਹੈ, 3-4 ਦਿਨ ਪਹਿਲਾਂ ਇੱਕ ਕਨਵਿਕਸ਼ਨ ਹੋਈ ਆ। ਕਨਵਿਕਸ਼ਨ ਕੀ ਹੋਈ ਆ? ਉਹ ਬੰਦੇ ਕੋਲ ਕਿਤਾਬਾਂ ਸੀ, ਕਹਿੰਦੇ ਜੀ, ਤੁਸੀਂ ਨਵਾਂਸ਼ਹਿਰ ਦੇ ਕੇਸ ਦੀ ਗੱਲ ਕਰਦਾ, ਔਰ ਉਹਦੇ 'ਤੇ ਜਦੋਂ ਨਾਲ ਹੀ ਇੱਕ ਹੋਰ ਕੇਸ ਪਾ ਤਾ ਕਿ ਇਹਨੇ ਮਤਲਬ ਕਿਸੇ ਨੂੰ ਹਥਿਆਰ ਲਿਆ ਕੇ ਦਿੱਤੇ ਆ, ਬੰਦੇ ਨੂੰ ਤਿੰਨ ਮੁੰਡਿਆਂ ਨੇ ਵੀ ਹਥਿਆਰ ਲਿਆ ਕੇ ਦਿੱਤੇ ਆ, ਉਹ 2015 ਦੇ ਜੇਲ੍ਹ 'ਚ ਹੈ ਅਤੇ 17 'ਚ ਕਹਿੰਦੇ ਹਥਿਆਰ ਲਿਆ ਕੇ ਦਿੰਦੇ ਕਿਸੇ ਨੂੰ। ਮਤਲਬ ਹਰ ਪਾਸੇ ਇਹਨਾਂ ਦੀ ਨੇਰਗਰਦੀ ਚੱਲ ਰਹੀ ਹੈ। ਔਰ ਨੇਰਗਰਦੀ ਕਦੋਂ ਸ਼ੁਰੂ ਹੁੰਦੀ ਪੰਜਾਬ 'ਚ? ਨੇਰਗਰਦੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਪੰਜਾਬ ਦੇ ਲੋਕ ਜਾਗ ਜਾਂਦੇ ਆ, ਇਹ ਡਰਾਉਣਾ ਚਾਹੁੰਦੇ ਆ, ਡਰਾ ਕੇ ਉਹਨਾਂ ਨੂੰ ਸੁਵਾਉਣਾ ਚਾਹੁੰਦੇ ਆ, ਇੱਥੋਂ ਅੱਤਵਾਦ ਦਾ ਹੋਊਗਾ ਦਿਖਾਤਾ, ਕੁਛ ਹੋਰ ਗੈਂਗਸਟਰਾਂ ਦਾ ਹੋਊਗਾ ਦਵਾ ਦਿਖਾਤਾ। ਮਤਲਬ ਇਹ ਹੋਊਏ ਬਣਾ ਰਹੇ ਆ, ਅਸਲ ਜਿਹੜੇ ਮੁੱਦੇ ਉਹ ਪੰਜਾਬ ਸਰਕਾਰ ਤੋਂ ਹੱਲ ਨਹੀਂ ਹੋ ਸਕੇ, ਨਾ ਹੀ ਪਹਿਲੀ ਸਰਕਾਰ ਨੇ ਕੀਤੇ, ਨਾ ਹੀ ਇਹਨਾਂ ਨੇ ਕੀਤੇ। ਹੁਣ ਸ਼ਹਿਰਾਂ ਦੇ ਵਿੱਚ ਬੋਰਡ ਲਾ ਤੇ ਕਿ ਅਸੀਂ ਇੰਨੇ ਗੈਂਗਸਟਰ ਫੜ ਲਏ, ਇੰਨੇ ਅੱਤਵਾਦੀ ਫੜ ਲਏ ਪਹਿਲਾਂ, ਅਤੇ ਪਿੰਡਾਂ ਦੇ ਵਿੱਚ ਲਾ ਤੇ ਵੀ ਅਸੀਂ ਆਟਾ ਦਾਲ ਦੇ ਰਹੇ ਹਾਂ। ਮਤਲਬ ਸ਼ਹਿਰਾਂ ਦੇ ਵਿੱਚ ਜਿਹੜੀ ਕੁਛ ਇੱਕ ਖਾਸ ਕਮਿਊਨਿਟੀ ਆ ਉਹਨੂੰ ਡਰਾਉਣ ਵਾਸਤੇ ਇਹਨਾਂ ਨੇ ਕੀਤਾ, ਮਤਲਬ ਇੱਕ ਟਾਰਗੇਟ ਕਰਨ ਵਾਸਤੇ। ਦੋ ਗੱਲਾਂ ਕਹਿਤੀਆਂ, ਇੱਕ ਤੇ ਕਹਿਤੇ ਪੰਜਾਬ ਮਰ ਚੁੱਕਾ, ਦੂਜਾ ਤੁਸੀਂ ਕਹਿੰਦੇ ਪੰਜਾਬ ਜਾਗ ਚੁੱਕਾ, ਇਹ ਕਿਹੜੀ ਗੱਲ ਸੱਚੀ? ਮੈਂ ਦੱਸਦਾ ਜੀ, ਪੰਜਾਬ ਇੱਕ ਪਾਸੇ ਕਹਿ ਰਹੇ ਡਰਾ ਰਹੇ ਆ, ਇੱਕ ਪਾਸੇ ਕਹਿੰਦੇ ਡਰ ਹੈ ਨਹੀਂ। ਮੈਂ ਤੁਹਾਨੂੰ ਤੁਸੀਂ ਇੱਕ ਤਾਂ ਗੱਲ ਕਹੋ, ਨਹੀਂ ਡਰ ਹੈ ਨਹੀਂ ਗਾ ਕ੍ਰਿਮੀਨਲਸ ਨੂੰ, ਆਮ ਬੰਦਾ ਡਰਦਾ, ਅੱਜ ਸ਼ਰੀਫ ਬੰਦਾ ਡਰ ਰਿਹਾ, ਜਿਹੜਾ ਕ੍ਰਿਮੀਨਲ ਉਹ ਹੱਥ ਇੱਕ ਠੋਕੇ ਕਹਿੰਦਾ ਚੰਗਾ ਪੈ ਤਾਂ ਕਰਦੇ ਲੈ ਕੰਮ ਉਹਦਾ। ਦੂਜੀ ਗੱਲ ਮੈਂ ਇਹਨਾਂ ਦੀ ਗੱਲ ਗੱਲ ਕਰਦਾ, ਪੰਜਾਬ ਮਰ ਚੁੱਕੇ ਵਾਲੀ ਗੱਲ ਕਰਦਾ, ਪੰਜਾਬ ਪਾਣੀ ਤੁਹਾਡਾ ਸੇਫ ਨਹੀਂ, ਇਕਨੋਮਿਕਲੀ ਤੁਸੀਂ ਚਲੇ ਗਏ, ਕੰਮ ਤੁਹਾਡਾ ਹੈ ਨਹੀਂ, ਬੱਚੇ ਤੁਹਾਡੇ ਇੱਥੋਂ ਛੱਡ ਕੇ ਬਾਹਰ ਚਲੇ ਜਾ ਰਹੇ, ਇਹ ਹੈ ਮੌਤ, ਅੱਗੇ ਰਿਹਾ ਕੀ ਤੁਹਾਡਾ, ਸਾਹਮਣਾ ਬੱਚਿਆਂ ਨੇ ਹੁੰਦਾ, ਬੱਚਾ ਵਿੱਚ ਕੋਈ ਨਹੀਂ, ਇਹ ਮੌਤ ਹੈ। ਬ੍ਰੇਕ ਲੈਣੀ, ਬ੍ਰੇਕ ਤੋਂ ਪਹਿਲਾਂ ਇੱਕ ਸਵਾਲ ਦਾ ਜਵਾਬ ਦੇ ਦਿਓ, ਪੰਜਾਬ ਦੇ ਲੋਕਾਂ ਨੂੰ ਡਰਾਇਆ ਜਾ ਰਿਹਾ? ਦੇਖੋ ਮੈਂ ਇੱਕ ਬੇਨਤੀ ਕਰਾਂ ਕਿ ਡਰਾਇਆ ਜਾ ਰਿਹਾ ਜਾਂ ਉਹਦੇ ਲਈ ਇੱਕ ਆਪਣੀਆਂ ਵੋਟਾਂ ਇਕੱਠੀਆਂ ਕਰਨ ਲਈ ਜਿਵੇਂ ਵੋਟਾਂ ਤੋਂ ਪਹਿਲਾਂ ਲਾਲਚ ਜਾਂ ਕੋਈ ਉਸ ਤਰ੍ਹਾਂ ਦੀਆਂ ਅਨਾਊਂਸਮੈਂਟ ਕੀਤੀਆਂ ਗਈਆਂ, ਹੁਣ ਹੋ ਸਕਦਾ ਉਸ ਕਿਸਮ ਦੇ ਹੱਥਕੰਡੇ ਵਰਤੇ ਜਾ ਸਕਣ, ਪਰ ਮੈਨੂੰ ਨਹੀਂ ਲੱਗਦਾ ਇੰਨੀ ਕੋਈ ਗੱਲ ਹੈ ਨਹੀਂ ਗੀ।
पर जिहड़ी गल दी मैं कहूंगा कि सरकार दी विल पावर जिहड़ी है वह किते ना किते कमजोर दिसदी है, नहीं तो जिहड़ियां इहो जिहियां घटनावां है इहदे ते तुरंत सीनियर अफसरां नूं तुरंत जिहड़ी है कार्रवाई करनी बनदी है। और मुख्यमंत्री साहब का जवाब जिहड़ा गोल मोल देना, हुण जे तुसीं बंदे फड़ोंगे फिर केस दा चलान पेश करोंगे तो फिर अदालत ते गल जाणी है, हले तो बंदे फड़न की गल पत्रकार साहबान थोनू पुछ रहे तुसीं अदालतां दे चीफ सैकटरी की चीफ जस्टिस साहब की गल कर गए। इस करके मुख्यमंत्री साहब की उत्थों सीरीयसनैस नज़र हुंदी है कि सवाल की पूछा जा रहा कि बच्चियां नाल रेप हो गया पिछले पांच दिनों दे विच चार नाल उहदे ते तुहाडा की कहना है, तो वह कहिंदे जी मैं अदालतों फास्ट ट्रैक कोर्ट कराऊंगा, पहला बंदे फड़े जाणगे तो फिर ही फास्ट ट्रैक कोर्ट जाएगा। छोटा ब्रेक लैणा, ब्रेक तो वापस आवांगे। सदन में भी इहो जिहा जवाब आया सीगा, इस करके आम आदमी पार्टी ने भी उत्थे रौला पाया सीगा। तो ब्रेक तो वापस आके ये सवाल पूछना जरूर हैगा, क्योंकि मुख्यमंत्री साहब को कार्यभार हों सूबे की कानून व्यवस्था का, उन्होंने एडमिट तो किया है कि लॉ एंड ऑर्डर की प्रॉब्लम हैगी है, पर जे एडमिट किया है हल किन को है। ब्रेक तो वापस आ रहे, सवाल वाडा इको पुछ रहे हैं, ये पुछ रहे हैं गैंगवार से ठल पाँदे दावे वाली सरकार गैंगरेप की वारदातों को रोकने नाकाम क्यों? डॉक्टर तारस संधु, जो मुख्यमंत्री साहब को सदन के सवाल किया जाता है, जो मुख्यमंत्री साहब को बाहर मीडिया सवाल करता है, उन्होंने जवाब यह आता कि असी इस केस के कार्रवाई कर रहे हैं, मुलजम कुछ फड़े गए हैं, बाकी उन्होंने फड़ लवेंगे, नाल ही वो हवाला देंगे कि फास्ट ट्रैक कोर्ट का मैं जल्दी ही चीफ जस्टिस मिल के जल्दी मिनट टू मिनट कार्रवाई उनकी मांग करूँगा, डे टू डे हीयरिंग की मांग करूँगा। इं लगता सीगा जो इन्होंने भी इल्जाम लाए है, इं लगता सीगा मुख्यमंत्री साहब इस पूरी वारदात से चंगी तरह जवाब देने के विचाले आपदे आप को दौड़ता हुआ महसूस करवाना चाहते हैं, जो इस सवाल को टालना चाहते हैं। देखो के पी जी, जदों किसी राज दे विच कोई इस किस्म दीयां शर्मनाक घटनावां वापरदियां उस सरकार दे मुखी नूं धक्का ते दुख लगता है, ये एक हकीकत है नंबर वन। दूसरी गल, एस आई नूं तुरंत सस्पेंड, डी आई जी रणबीर खट्टड़ा की अगवाई च पूरी टीम उत्ते गई, जिहड़ा जांच लई उह मुंडा जिहड़ा पैसे लैके गया सीगा उहदी आप सोशल मीडिया ते आई भी वह डी एस पी लेडी जी है साढ़े नाल इन्ना कोऑपरेट कर दी उत्थे बैठी रही जांच करवाई। सूबे दे मुखी नूं दुख हुंदा धक्का लगदा हैगा, पर सूबे दे मुखी ये गल तां कह सकदे सी ना कि पंजाब दीआं धीआं दा राखा मैं हैगा, ये गल तां कह सकदे सी कि जिथे ये घटना वापरी हैगी है इसे वाले इलाके विच वो जे रस्ता सुनसान हैगा उत्थे पुलिस की नफरी वधाई जाएगी, उत्थे गार्ड कायम की जाएगी पुलिस की, उत्थे सर्च अभियान छेड़ा जाएगा, पुलिस की नफरी उत्थे तैनात होगी, सुरक्षा फरीदकोट मोगा अमृतसर अकाली दल का भी पता होना चाहिए, ठीक है गल थोड़ी। कुलतार शर्मा, कुलतार शर्मा जी, मुख्यमंत्री के जवाब तो संतुष्ट नजर क्यों नहीं आते सदन च? देखो जी, उन्होंने ये गल कही कि मैं फास्ट ट्रैक कोर्ट बनाऊंगा, यार तुसी मतलब कोर्टा तो पहला ही बहुत ने, पुलिस नूं पुलिस दा काम तां करन दिओ। बिल्कुल उन्हां दी गल प्रोफेसर साहब दी गल नाल मैं मुतफिक हाँ, और तुसी सारी पुलिस नूं तां ला रख्या अपने अफसरां दी सिक्योरिटी ते, आ जिहड़े निक्के मोटे चेयरमैन उन्हां दी सिक्योरिटी ते, इक्की इक्की गनमैन आ तुहाडे एमएलएआं कोले, मतलब यार थाणे तां पुलिस है ही नहीं। कुलतार संधवा, इह इल्जाम लाउणा तां बड़ा सौखा हैगा, इल्जाम लाउणा बड़ा सौखा है, कोई आपदी सिक्योरिटी छड्डण नूं तैयार हैगा? वो देखो जी, गल यूं है जेड़ा कोई मिनिमम सिक्योरिटी है ठीक है रखो, एक दो बंदे दो चार बंदे रखो, तुसी इत्थे इक्की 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 बंदे दा की मतलब, की मतलब कई बंदियां नूं तो कोई भी एनसीसी कोई इनसिक्योरिटी नहीं है, सिक्योरिटी रिव्यू होनी चाहिए, बिल्कुल रिव्यू होनी चाहिए, क्यों नहीं होनी चाहिए, बिल्कुल रिव्यू होनी चाहिए, इहनां दे नाल ही हुण देखो रिव्यू होनी चाहिए। मजीठिया साहब नाल मेरा दो तीन गड्डियां, सिक्योरिटी की लोड़ है उहदी, गड्डियां चलदियां जिन्नियां जे कुछ सिक्योरिटी डिपार्टमेंट रिकमेंड करदा होणियां चाहीदियां, पर घरां च धोबियां कोले जांदे आ दुध ढोंदे आ, गांव के जिहड़े जवाकां नूं ढोई जांदे आ, रिश्तेदारां नूं गांव गनमैन दित्ते आ,
ते मैं तो पॉलिटिशियन तो हले बदनाम है कि पुलिस वाले उदू भी ज्यादा होने ये तो 100% जो कि आर टी आई मंगीए तो एको जवाब पुलिस का आ जाता जी ये सिक्योरिटी जुड़िया हुआ मसला भाई पंजाब के लोगों को क्यों नहीं पता होना चाहिए कि फलाने डी जी पी 150 लगे फलाने एक आई डी आई जी इन्ना लगे फलाने एम एल ए मंत्री इन्ने बंदे लगे क्यों नहीं पता होना चाहिए असि बहुत ज्यादा सिक्योरिटी जी रिव्यू की विरोधी मंगते होंगे सानू तो उ पता ही शशिकांत जी सिक्योरिटी रिव्यू होने समस्या का हल हो सकता है सिर्फ सिक्योरिटी रिव्यू दे नाल समस्या का हल नहीं हो गया पूरा येस कुछ बंदे आएंगे फालतू च नफरी आएगी पर बेसिक गल हैगी है जेड़ा कि एक सिस्टम पूरा चरमरा गया है जिन्हों मैं कहा कि सिर्फ एक मजाक बन गया है चोचलेबाजी बन गई है पूरा सिस्टम रिव्यू करके क्या की एडमिनिस्ट्रेटिव सैटअप होना चाहिए है पुलिस का उन्होंने डिसाइड करके प्रॉपरली सिंसियरली इंप्लीमेंट करने की लोड़ है जदों तक ये नहीं होएगा कुछ नहीं हो सकता चाहे कोई भी सरकार आवे ठीक है जी मैं एक लाइन का जवाब दे दें बेच होर एक तुसी अंदाजा ला सकते हो एको थां दी 2018 दी सितंबर दी रिपोर्ट सी जलंधर दी 2978 बंदे पीओ सी कल्ले जलंधर कमिश्नर जिहड़ा एरिया उहदे विचों तुसी अंदाजा लाओ जे इस किस्म की गल हैगी है सारे पंजाब चों किन्ने होणगे की इहदे हालात है क्यों नहीं पुलिस इस गलते दबाव पाउंदी आ पिछे जे गुलबीर सिंह जीरा दा रौला पिया जिद्दे फिरोजपुर उस स्टेज ते बोलिया ते जदों विरोधी धिरां ने गल चक्की ते जिहड़ा उहदा पीए सी उह पीओ सी आ मतलब उह जदों रौला पै गया ते सरकार नूं भी थोड़े जे कौड़े अखां लगदियां ते शाम नूं भी पढ़ लिया भी 2 साल दा सरकार दे MLA नाल पीए चली जांदा ते उह पीओ सी आ हालात इह ने इस करके पुलिस नूं अपना काम करना पैणा है हर हालत च करना पैणा पुलिस दे भी ऐसे पंजाब च ही बच्चे वसदे आ कहड़ा बाहर वसदे आ ठीक प्रोफेसर मनजीत सिंह एक सवाल नूं कोई एड्रेस नहीं करदा पिया से जे पंजाब दे विच इह गैंगरेप दीआं वारदातां वापरदीआं पईआं हैगीआं आम आदमी पार्टी जदों डी जी पी नूं मिलदी उह कहिंदे वी चैन स्नैचिंग भी हो रही है औरतां नूं डर लगदा पुलिस कोले रिपोर्ट दर्ज कराउण तों मेरा सवाल इह हैगा कि जे बेरोज़गारी वधूगी जे तुहाडे कोले पैसे नहीं होणगे ਤਾਂ ਇਹ ਗੈਂਗ ਵਾਰ ਵੀ ਵਧਣਗੀਆਂ ਅਤੇ ਗੈਂਗ ਰੇਪ ਦੀਆਂ ਵਾਰਦਾਤਾਂ ਵੀ ਵਧਣਗੀਆਂ ਇਸ ਸਵਾਲ ਨੂੰ ਐਡਰੈਸ ਕਰਨਾ ਬੰਦਕ ਨਹੀਂ ਪਾਉਂਦਾ ਬਿਲਕੁਲ ਇਹ ਠੀਕ ਹੈਗੀ ਹੈ ਦੋ ਲੈਵਲ 'ਤੇ ਗੱਲ ਹੈਗੀ ਹੈ ਇੱਕ ਤਾਂ ਲੋਕ ਗੌਰਮੈਂਟ ਤੋਂ ਐਕਸਪੈਕਟ ਕਰਦੇ ਆ ਕਿ ਇਹ ਵਾਕਿਆ ਇਹ ਕਾਨੂੰਨ ਦਾ ਡਰ ਹੋਣਾ ਚਾਹੀਦਾ ਕਿਉਂਕਿ ਕਾਨੂੰਨ ਨੂੰ ਬਣਾਉਣ ਵਾਲੇ ਕਾਨੂੰਨ ਨੂੰ ਜ਼ਿਆਦਾਤਰ ਤੋੜਨ ਵਾਲੇ ਹੈ ਆਪਣੇ ਹੱਕ ਦੇ ਵਿੱਚ ਕਿਵੇਂ ਤੋੜ ਮਰੋੜ ਕੇ ਔਰ ਉਸ ਨੂੰ ਜਦੋਂ ਤੋੜਨਾ ਮਰੋੜਨਾ ਆਪਣੇ ਹੱਕ ਲਈ ਇਸਤੇਮਾਲ ਕਰਨਾ ਤਾਂ ਉਹਦੇ 'ਚ ਪੁਲਿਸ ਦੀ ਬੜੀ ਭੂਮਿਕਾ ਆ ਹੁਣ ਤਾਂ ਜੱਜਾਂ ਨੂੰ ਜਾਂ ਜੁਡੀਸ਼ਰੀ ਨੂੰ ਵੀ ਨਹੀਂ ਛੱਡਿਆ ਇਸ ਲੱਪ ਲਪੇਟ ਦੇ ਵਿੱਚੋਂ ਇਹ ਇੱਕ ਬੜਾ ਆਉਣ ਵਾਲੇ ਸਮੇਂ 'ਚ ਭਿਅੰਕਰ ਸੰਕਟ ਬਣਨਾ ਔਰ ਜਿੱਥੇ ਹੋਇਆ ਮੈਂ ਡੇਟਾ ਦੇਖ ਰਿਹਾ ਸੀਗਾ ਜਿਹੜੀ ਸਾਡੀ ਲੁਧਿਆਣਾ ਆ ਉਹ ਮੈਕਸੀਮਮ ਕ੍ਰਾਈਮ ਜਿਹੜੇ ਟੋਪ 10 ਸਿਟੀਜ਼ ਹੈਗੇ ਆ ਇੰਡੀਆ ਦੇ ਉਹਦੇ 'ਚੋਂ ਇੱਕ ਸਿਟੀ ਲੁਧਿਆਣਾ ਔਰ ਸਭ ਟੋਪ 10 ਦੇ ਵਿੱਚੋਂ ਪਲਿਊਟਡ ਵੀ ਹੋਇਆ ਜਿਹੜੀ ਪ੍ਰਦੂਸ਼ਣ ਦੇ ਵਿੱਚ ਵੀ ਇਹੀ ਹੈ ਇਹ ਇੰਡਸਟਰੀਅਲ ਟਾਊਨ ਸਿਟੀ ਹੋਣ ਕਰਕੇ ਮੈਨੂੰ ਲੱਗਦਾ ਉੱਥੇ ਉਹਦੇ ਕੁਝ ਕਾਰਨ ਇਹੋ ਜਿਹੇ ਵੀ ਹੈਗੇ ਆ ਕਿ ਉਹਦੇ 'ਚ ਜ਼ਿਆਦਾ ਇਸ ਕਿਸਮ ਦਾ ਹੈਗਾ ਰਹੀ ਗੱਲ ਕਿ ਜਿਹੜੀ ਤੁਸੀਂ ਸਵਾਲ ਕਰ ਰਹੇ ਸੀ ਅਨਇੰਪਲਾਇਮੈਂਟ ਦਾ ਤੇ ਉਹ ਆਰਥਿਕ ਪਾੜਾ ਜਿਹੜਾ ਆਰਥਿਕ ਨਾ ਬਰਾਬਰੀ ਬਿਲਕੁਲ ਬਿਲਕੁਲ ਉਹਦੇ ਨਾਲ ਜਦ ਤੱਕ ਤੁਸੀਂ ਲੋਕਾਂ ਨੂੰ ਕੰਮ ਨਹੀਂ ਮਿਲੂਗਾ ਲੋਕਾਂ ਨੂੰ ਕੰਮ ਮਿਲ ਕੇ ਜੇ ਉਹ ਬਿਜ਼ੀ ਨਹੀਂ ਹੋਣਗੇ ਜੇ ਉਹਨਾਂ ਨੂੰ ਆਪਣੀ ਜੇ ਦੇਖੋ ਇੱਕ ਡਿਗਨੀਫਾਈਡ ਜੋਬ ਆ ਬੰਦਾ 10 ਵਾਰੀ ਸੋਚਦਾ ਜੇ ਉਹ ਵਿਹਲੜਿਆ ਉਹ ਡਰੱਗ ਦੇ ਵਿੱਚ ਵੀ ਜਾਊਗਾ ਉਹ ਗੈਂਗਸਟਰ ਵੀ ਬਣੂਗਾ ਉਹ ਜਿੰਨੇ ਵੀ ਇਹੋ ਜਿਹੇ ਕੰਮਾਂ ਸ਼ਰਾਰਤਾਂ ਵਿੱਚ ਵੀ ਜਾਊਗਾ ਵਿਹਲਾ ਮਨ ਸਤਾਰ ਸਵਾਨ ਦਾ ਚਰਖਾ ਜੇ ਤੁਸੀਂ ਸਮਾਜ ਨੂੰ ਨਹੀਂ ਸਾਂਭੋਗੇ ਮੋਟੇ ਤੌਰ 'ਤੇ ਹੈ ਜਿਹੜੀ ਇਹ ਵਾਰ ਵਾਰ ਕਹਿ ਰਿਹਾ ਸਮਾਜ ਦੇ ਵਿੱਚ ਨਿਘਾਰ ਆ ਗਿਆ ਵੀ ਜੇ ਨਿਘਾਰ ਆਇਆ ਤਾਂ ਜ਼ਿੰਮੇਵਾਰ ਕੌਣ ਆ ਲੋਕ ਥੋੜ੍ਹੀ ਜ਼ਿੰਮੇਵਾਰ ਆ ਲੋਕ ਤਾਂ ਮਿਹਨਤ ਕਰ ਰਹੇ ਆ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਵੀ ਗਲ ਦੇ ਵਿੱਚ ਰੱਸੀ ਪਾਉਂਦੇ ਆ ਸਲਫਾਸ ਖਾ ਰਹੇ ਆ ਇਹਦਾ ਮਤਲਬ ਆ ਕਿ ਸਮਾਜ ਨੂੰ ਗਵਰਨੈਂਸ ਗੁੱਡ ਗਵਰਨੈਂਸ ਨਹੀਂ ਮਿਲੀ ਉਹਨਾਂ ਨੇ ਸਾਂਭਿਆ ਹੀ ਨਹੀਂ ਔਰ ਇਹੋ ਜਿਹਾ ਖੰਡੇਰਾ ਪਾ ਦਿੱਤਾ ਕਿ ਹੁਣ ਉਹਨੂੰ ਸਾਂਭਣਾ ਔਖਾ ਹੋ ਗਿਆ ਇਸ ਕਰਕੇ ਆਪਾਂ ਲੋਕਾਂ ਨੂੰ ਨਾ ਦੋਸ਼ ਦੇਈਏ ਜਿਹੜੇ ਬੰਦਿਆਂ ਨੂੰ ਰਾਜ ਇੰਨੇ ਲੰਮੇ ਸਮੇਂ 'ਚ ਦਿੱਤਾ ਸੀ ਮੇਰੇ ਦੋਵੇਂ ਵੀਰ ਪੋਲੀਟੀਕਲ ਸਿਸਟਮ ਜ਼ਿੰਮੇਵਾਰ ਉਹਨਾਂ ਨੇ ਨਹੀਂ ਸਾਂਭਿਆ ਪੰਜਾਬ ਨੂੰ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਪੰਜਾਬ ਨੂੰ ਨਹੀਂ ਸਾਂਭਿਆ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਲੰਬਾ ਸਮਾਂ ਇੱਥੇ ਰਾਜ ਕੀਤਾ ਹੈਗਾ ਪਰ ਸਵਾਲ ਇੱਥੋਂ ਅੱਗੇ ਜਾ ਕੇ ਰੁਕਦਾ ਹੈਗਾ ਕਿ ਪੰਜਾਬ ਕਿਹੜੇ ਰਾਹ 'ਤੇ ਤੁਰਦਾ ਪਿਆ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁਲਿਸ ਮਹਿਕਮੇ ਤੋਂ ਹੀ ਪੁੱਛਿਆ ਜਾਵੇਗਾ ਕਿਉਂਕਿ ਸ਼ਸ਼ੀਕਾਂਤ ਰਾਓ ਲੰਬਾ ਤਜਰਬਾ ਹੈਗਾ ਅਤੇ ਪ੍ਰੋਫੈਸਰ ਮਨਜੀਤ ਸਿੰਘ ਸਮਾਜ ਸ਼ਾਸਤਰੀ ਦੇ ਤੌਰ 'ਤੇ ਵੀ ਸਾਡੇ ਨਾਲ ਇੱਥੇ ਮੌਜੂਦ ਹੈਗੇ ਆ ਸਿਆਸੀ ਤੇ ਜਾਣਕਾਰ ਉਹ ਹੈਗੇ ਹੈਗੇ ਆ ਉਹਨਾਂ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਪੰਜਾਬ ਜਾ ਕੇ ਤੁਰ ਰਿਹਾ ਸਵਾਲ ਵੱਡਾ ਇੱਕੋ ਪੁੱਛ ਰਹੇ ਹਾਂ ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ ਗੈਂਗਵਾਦ 'ਤੇ ਠੱਲ ਪਾਉਂਦੇ ਦਾਅਵਿਆਂ ਵਾਲੀ ਸਰਕਾਰ ਗੈਂਗਰੇਪ ਦੀਆਂ ਵਾਰਦਾਤਾਂ ਨੂੰ ਰੋਕਣ 'ਚ ਨਾਕਾਮ ਕਿਉਂ ਸ਼ਸ਼ੀਕਾਂਤ ਜੀ ਇੱਕ ਸਵਾਲ ਬੜਾ ਮਹੱਤਵਪੂਰਨ ਹੈ ਸ਼ਾਇਦ ਉਹ ਸਵਾਲ ਅਕਸਰ ਅਸੀਂ ਡਿਬੇਟ 'ਚ ਸ਼ਾਮਲ ਨਹੀਂ ਕਰਦੇਗੇ ਪਰ ਇਹ ਸ਼ਾਮਲ ਹੋਣਾ ਪੈਂਦਾ ਹੈਗਾ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਹੈ ਪੰਜਾਬ ਦੀ
जवानी नशे दे विच गलतान भी होंदी जा रही हैगी है, उस ते सारे चिंता प्रगट करते हैगे है। पंजाब विच गैंगरेप वर्गियां वारदातां इस तो पहला शायद सुनने विच नहीं मिलदियां सी। शशि कांत जी, तुहानूं ज़्यादा पता होगा कि पुलिस कोले किन्ने केस रिपोर्ट हुंदे सीगे। ठीक है, ये घटनावां वापरदियां रहियां, वारदातां पहलां ही वापरदियां रहियां हैगियां। पंजाब दे जे जवान बाहर चले जाण के इत्थे रेप दियां वारदातां वापरन दे पिछे वड्डी वजह किते इह तां नहीं, पंजाब विच ओह लोक इत्थे आ गए ने जिन्हां ने पंजाब नूं खाली करन दियां कोशिशां शुरू कीतियां सीगियां, जां पंजाब विच दूजे सूबियां दे लोकां दा आउणा उस दी वड्डी वजह है की है, तुहानूं की करन लगदा? पंजाब दे विच दूजे सूबियां तों जिहड़े आ रहे हैगे ने रेप या दूजी इस तरह दी घटनावां जिहड़ियां हैगियां ने, हाँ उहदा इक संबंध भी हैगा है। उहदा भी संबंध हैगा, पर नाल मैं गल इह भी कहांगा कि बदकिस्मती दी गल इह हैगी है, पंजाब दे विच पिछले कई वरियां तों जिहड़ी सरकारां रहियां सन उन्होंने किसी ने भी एक कोशिश नहीं की थी कि लॉ एंड ऑर्डर की समस्या जड़ी हैगी है इनू नजिठण लई एक प्रॉपर सिस्टम होना चाहिए है। जे सिस्टम होए दूजी स्टेटा च हैगा, तुसी महाराष्ट्र चले जाओ दूजी थावां चले उत्थे दूजी थावां स्टेट दे लोग आए हैगे ने, पर उत्थे एक सिस्टम बनया हैगा जिहड़ा कि साडे पंजाब च किसे वेले हुंदा सी, जो सिस्टम नहीं हैगा सिचुएशन जिहड़ी है खराब होंदी रहेगी। शशि कांत जी, मैं सवाल इस करके कीता सी क्योंकि प्रोफेसर मनजीत सिंह जदों कहंदे आ कि लुधियाना विच क्राइम ज्यादा हैगा जी, इहदा मतलब की है फिर? ਇਹ ਤਾਂ ਮੈਂ ਕਿਹਾ ਕਿ ਜਿਹੜੇ ਬਾਹਰਲੇ ਸੂਬਿਆਂ ਤੋਂ ਜਿਹੜੇ ਲੋਕ ਆ ਰਹੇ ਹੈਗੇ ਨੇ, ਜਿਹੜਾ ਕਿ ਲੇਬਰ ਕਹਿੰਦੇ ਹੈਗੇ ਨੇ, ਪਿੰਡ ਫਾਰਮਸ ਦੇ ਵਿੱਚ ਕੰਮ ਕਰ ਰਹੇ ਹੈਗੇ ਨੇ, ਉਹ ਇੱਕ ਬਹੁਤ ਹੱਦ ਤੱਕ ਕਾਰਨ ਹੈਗਾ। ਜਦੋਂ ਮੈਂ ਇੰਚਾਰਜ ਸੀ ਪ੍ਰੈਜ਼ੈਂਸ ਹਾਊਸ ਦਾ, ਉਸ ਵੱਲੋਂ ਮੈਨੂੰ ਪਤਾ ਹੈਗਾ ਕਿ ਕਾਫੀ ਬੰਦੇ ਜਿਹੜੇ ਕਿਸ ਤਰ੍ਹਾਂ ਦੇ ਕੇਸਿਸ ਵਿੱਚ ਆਉਂਦੇ ਸਨ ਉਹ ਪੰਜਾਬ ਦੇ ਨਹੀਂ ਸਨ, ਉਹ ਪੰਜਾਬ ਦੇ ਬਾਹਰਲੇ ਸੂਬਿਆਂ ਦੇ ਸਨ। ਤਾਂ ਫਿਰ ਜੇ ਪੰਜਾਬ ਦੇ ਵਿੱਚ ਜਾਰੀ ਨਹੀਂ ਹੈਗਾ ਸਰਕਾਰ ਦਾ, ਤਾਂ ਬਾਹਰੋਂ ਲੋਕ ਆਉਂਦੇ ਹੈਗੇ ਉਹਨਾਂ ਨੂੰ ਜਾਪਦਾ, ਇੱਥੇ ਤਾਂ ਫ੍ਰੀ ਫੋਰ ਆਲ, ਜਿਹੜਾ ਕਰਨਾ ਕਰੋ। ਠੀਕ ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ, ਮੈਂ ਸਵਾਲ ਇਸ ਕਰਕੇ ਇਸ ਡਿਬੇਟ ਦੇ ਵਿੱਚ ਲੈ ਕੇ ਆਇਆ ਸੀਗਾ, ਇਸ ਸਵਾਲ ਦੇ ਨਾਲ ਕਿਤੇ ਪੰਜਾਬ ਦੀ ਸਾਂਝੇਵਾਲਤਾ ਜਾਂ ਪੰਜਾਬ ਦੀ ਮਹਿਮਾਨ ਨਵਾਜ਼ੀ ਨੂੰ ਸੱਟ ਤਾਂ ਨਹੀਂ ਵੱਜ ਰਹੀ? ਮੇਰਾ ਖਿਆਲ ਇਹ ਬੜਾ ਤਹਿਕੀਕਾਤ ਦਾ ਸਵਾਲ ਹੈਗਾ ਮੈਨੂੰ ਜਿੱਥੋਂ ਤੱਕ, ਕਿਉਂਕਿ ਮੈਂ ਲੁਧਿਆਣੇ ਨੂੰ ਬੜਾ ਸਟੱਡੀ ਕੀਤਾ ਬੜੇ ਲੰਬੇ ਸਮੇਂ ਤੱਕ, ਹੁਣ ਮੈਂ ਉੱਥੇ ਰਿਹਾ ਵੀ ਹਾਂ 9-10 ਸਾਲ, ਜਿੰਨੀ ਕੁ ਮੇਰੀ ਜਾਣਕਾਰੀ ਇੰਡਸਟਰੀ ਦੀ ਜਾਂ ਉਸ ਮਾਈਗ੍ਰੈਂਟ ਲੇਬਰ ਦੀ ਹੈਗੀ ਹੈ, ਉਹ ਖੁਦ ਬੜੇ ਵੱਡੇ ਪੱਧਰ 'ਤੇ ਰਾਦਰ ਪੀੜਤ ਆ, ਡੋਮੀਨੈਂਟ ਜਿਹੜੇ ਲੋਕਲ ਕਮਿਊਨਿਟੀ ਤੋਂ, ਐਂ ਨਹੀਂ ਹੁੰਦਾ ਕਿ ਜਿਹੜਾ ਬਿਲਕੁਲ ਆਪ ਇੱਕ ਸਲੰਮ ਦੇ ਵਿੱਚ ਰਹਿ ਰਿਹਾ ਆਪ, ਹਾਂ ਉਹ ਵਿਦਨ ਦਾ ਸਲੰਮ ਇੱਕ ਦੂਜੇ ਦਾ ਰੇਪ ਹੋ ਜਾਵੇ ਉਹ ਗੱਲ ਇੱਕ ਦੂਸਰੀ ਹੈਗੀ ਆ, ਉਹਦੇ 'ਚ ਜਿਹੜੇ ਕ੍ਰਿਮੀਨਲ ਪੈਦਾ ਹੋ ਜਾਂਦੇ ਕਈ ਵਾਰੀ, ਜਿਨ੍ਹਾਂ ਨੂੰ ਤੁਸੀਂ ਜ਼ਿੰਦਗੀ ਦਿੱਤੀ ਨਹੀਂ ਅਤੇ ਜਿਹਨੂੰ ਹਵਾਨੀਅਤ ਹੀ ਮਿਲੀ ਆ, ਗੁੜਤੀ ਜਿਹੜੀ ਆ ਬਚਪਨ ਤੋਂ ਹਵਾਨੀਅਤ ਮਾਹੌਲ ਮਿਲਿਆ, ਹਵਾਨੀਅਤ ਹੀ ਮਿਲੀ ਅਤੇ ਉਹਨੂੰ ਇਨਸਾਨ ਹੋਣ ਦਾ ਕਦੀ ਚਾਂਸ ਹੀ ਨਹੀਂ ਸਮਾਜ ਨੇ ਬਖਸ਼ਿਆ ਜਾਂ ਨਾ ਸਰਕਾਰਾਂ ਨੇ ਬਖਸ਼ਿਆ, ਅਤੇ ਉਹ ਜਿਹਾ ਆਪਸ ਵਿੱਚ ਜਦੋਂ ਹੁੰਦਾ ਉਹ ਗੱਲ ਇੱਕ ਗਰੀਬੀ ਦਾ ਉੱਧਰ ਨੂੰ ਚਲੇ ਜਾਂਦਾ। ਅਦਰਵਾਈਜ਼ ਲਾਰਜਲੀ ਜਿਹੜੇ ਬੰਦੇ ਬਾਹਰੋਂ ਆਏ ਆ ਉੱਥੇ, ਜਿਹੜੇ ਵੱਡੀ ਗਿਣਤੀ ਦੇ ਵਿੱਚ 8-10 ਲੱਖ ਲੋਕ ਜਿਨ੍ਹਾਂ ਨੂੰ ਭਈਆ ਮਜ਼ਦੂਰ ਕਹਿੰਦੇ ਆ ਜਾਂ ਬਾਹਰੋਂ ਯੂਪੀ ਪ੍ਰਵਾਸੀ ਮਜ਼ਦੂਰ ਹੈਗੇ ਆ, ਉਹ ਖੁਦ ਸਗੋਂ ਵਿਕਟਮ ਹੁੰਦੇ ਆ, ਅਤੇ ਬਹੁਤੀ ਵਾਰੀ ਦਾ ਪਿੱਛੇ ਜਿਹੇ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਉਹਨਾਂ ਦੇ ਨਾਲ ਹੋਈਆਂ ਹੈ, ਕੋਈ ਮੈਂ ਆਪਣੀ ਵੱਲੋਂ ਬਣਾ ਕੇ ਨਹੀਂ ਗੱਲ ਕਹਿ ਰਿਹਾ, ਹੁੰਦਾ ਇਹ ਆ ਕਿ ਸਗੋਂ ਉਹਨਾਂ ਨੂੰ ਖੁਦ ਇਹੋ ਜਿਹੀਆਂ ਪ੍ਰੋਟੈਕਸ਼ਨ ਦੀ ਲੋੜ ਆ, ਔਰ ਬਹੁਤੀ ਵਾਰੀ ਵੱਡੀ ਗਿਣਤੀ ਹੈ ਮਨਜੀਤ ਸਿੰਘ ਉਹਨਾਂ ਦਾ ਸਹਾਰਾ ਲੈ ਕੇ ਜਿਹੜੇ ਕ੍ਰਾਈਮ ਕਰਨ ਵਾਲੇ ਹੈਗੇ ਆ ਉਹ ਆਪਦਾ ਜਾਲ ਜ਼ਿਆਦਾ ਵਧਾ ਰਹੇ ਹੋ, ਹੋ ਸਕਦਾ ਉਹਨਾਂ ਨੂੰ ਇਸਤੇਮਾਲ ਕੀਤਾ ਜਾ ਸਕਦਾ ਕਿਉਂਕਿ ਉਹ ਨੀਡੀ ਹੈਗੇ ਆ, ਕਿਉਂਕਿ ਉਹ ਵਿਕਟਿਮ ਹੈ, ਕਿਉਂਕਿ ਉਹ ਪੀੜ ਉਸ ਕਿਸਮ ਦੇ ਸਮਾਜ ਦੇ ਵਿੱਚੋਂ ਹਾਸ਼ੀਆਗ੍ਰਸਤ ਹੈਗੇ ਆ, ਅਤੇ ਉਹਨਾਂ ਲੋਕਾਂ ਨੂੰ ਇੱਧਰਲੇ ਪਾਸੇ ਭਰਤੀ ਕਰਕੇ ਵਰਤਿਆ ਜਾ ਸਕਦਾ, ਇਹੋ ਜਿਹੀ ਕੋਈ ਦੋ ਰਾਏ ਨਹੀਂ ਹੈਗੀ। ਚੰਨੀ ਬਰਾੜ, ਤੁਸੀਂ ਇਸ ਨਾਲ ਇਤਫਾਕ ਰੱਖਦੇ? ਦੇਖੋ ਜਦੋਂ, ਕਿਉਂਕਿ ਅਕਸਰ ਮੈਂ ਤਾਂ ਮੇਰਾ ਸਵਾਲ ਪੂਰਾ ਹੋ ਜਾਂਦਾ, ਮੈਂ ਅਕਸਰ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਹੈਗੀਆਂ, ਹੁਣ ਤਾਂ ਚਲੋ ਗੈਂਗਰੇਪ ਦੀਆਂ ਘਟਨਾਵਾਂ ਦੀ ਅਸੀਂ ਗੱਲ ਕਰਦੇ ਪਏ, ਉਸ ਵਾਰਦਾਤ ਦੀ ਗੱਲ ਕਰਦੇ ਹਾਂ, ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਅਸੀਂ ISA ਨਾਲ ਜੋੜ ਦਿੰਦੇ ਹਾਂ, ਅਸੀਂ ਬਾਹਰਲੇ ਸੂਬਿਆਂ ਨਾਲ ਜੋੜ ਦਿੰਦੇ ਹਾਂ, ਅਸੀਂ ਬਾਹਰਲੇ ਗੁਆਂਢੀ ਮੁਲਕ ਨਾਲ ਜੋੜ ਦਿੰਦੇ ਹਾਂ, ਮੈਂ ਤਾਂ ਕਰਕੇ ਸਵਾਲ ਕਰ ਰਿਹਾ ਸੀ। ਨਹੀਂ ਦੇਖੋ, ਗੈਂਗਰੇਪ ਨੂੰ ਤਾਂ ਤੁਸੀਂ ISI ਨਾਲ ਕਿਵੇਂ ਜੋੜ ਦੋਗੇ, ਜਾਂ ਕੋਈ ਜਿਹੜੀ ਲੋਕਲ ਘਟਨਾ ਵਾਪਰਦੀ ਹੈ ਜਿਹੜੀ ISI ਨਾਲ ਜੁੜਦੀ ਹੋਊਗੀ ਉਹ ਤਾਂ ਵਾਪਰ ਸਕਦੀ ਹੈ, ਜੁੜ ਸਕਦੀ ਹੈ, ਵਰਨਾ ਜਿਹੜੀ ਲੋਕਲ ਆ ਉਹ ਕਿਵੇਂ ਵਾਪਰ ਸਕਦੀ ਹੈ? ਇਸ ਕਰਕੇ ਹਾਂ, ਜਿਹੜੀਆਂ ਬਾਹਰੀ ਜਿਵੇਂ ਲੁਧਿਆਣੇ ਦੀ ਗੱਲ ਕੀਤੀ ਹੈ, ਉੱਥੇ ਕ੍ਰਾਈਮ ਰੇਟ ਵੱਧ ਹੈਗਾ, ਵੱਖਰੋ ਵੱਖਰੇ ਸੂਬਿਆਂ ਤੋਂ ਲੋਕ ਬੈਠੇ ਨੇ, ਪਰ ਮੈਂ ਤਾਂ ਉੱਥੇ ਫਿਰ ਕਹੂੰਗਾ ਕਿ ਇਹ ਸਾਨੂੰ ਲੋੜ ਹੈਗੀ ਹੈ, ਸਾਡੀ ਪੁਲਿਸ ਨੂੰ ਹੀ ਦਰੁਸਤ ਹੋਣ ਦੀ ਲੋੜ ਹੈ, ਕਿਉਂਕਿ ਇਹ ਭਾਵੇਂ ਉਹ ਯੂਪੀ ਦਾ ਜੰਮਿਆ ਹੋਇਆ ਬੰਦਾ ਹੈ, ਭਾਵੇਂ ਨੇਪਾਲ ਦਾ ਜੰਮਿਆ ਹੋਇਆ ਬੰਦਾ ਹੈ, ਭਾਵੇਂ ਕੋਈ ਹੈ, ਕਾਨੂੰਨ ਤਾਂ ਸਾਡੇ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਲਾਗੂ ਹੋਣਾ ਨਾ, ਇਸ ਕਰਕੇ ਕਿ ਇਸ ਗੱਲ ਕਰਕੇ ਇਹ ਪੁਲਿਸ ਜਾਂ ਕੋਈ ਵੀ ਜਿਹੜਾ ਸਿਸਟਮ ਆ ਉਹ ਸੁਰਖਰੂ ਨਹੀਂ ਹੋ ਸਕਦਾ।
पर एक गल मैं कहां भी मैं इस गल दे विच कोई दो राय नहीं कि जिन्नियां घटनावां वापर रहीयां जां पुलिस दा डर घट रहा उहदे लई सरकार जां मौजूदा सारा सिस्टम जिम्मेवार हुंदा पर शशि कांत जी ने जिवें एक किहा कि महाराष्ट्र च सिस्टम है इत्थे सिस्टम नहीं पर मैनूं लगदा क्राइम रेट कोई महाराष्ट्र दा भी घट नहीं हैगा इस करके क्राइम रेट तो शायद साडे नालों थोड़ा बहुत वध ही हैगा पर यह मैं इत्थों दी मौजूदा स्थिति की गल करां मुख्यमंत्री साहब ने जिवें अज जिस किस्म दा ढिल्ला बयान दिता है ਉੱਥੋਂ ਹੀ ਪੁਲਿਸ ਦੀ ਚੁਸਤ ਦਰੁਸਤੀ ਜਾਂ ਅੱਗੇ ਕਾਰਵਾਈ ਹੋਣ ਦੇ ਜਿਹੜੇ ਹੈਗੇ ਆ ਸੰਕੇਤ ਮਿਲਦੇ ਆ ਮੇਰੀ ਸਰਕਾਰ ਨੂੰ ਫਿਰ ਹੱਥ ਬੰਨ ਕੇ ਬੇਨਤੀ ਆ ਕਿ ਜਿੱਥੇ ਐਡੇ ਵੱਡੇ ਲੈਵਲ ਦੇ ਕੇਸ ਹੋਣ ਅਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਅਤੇ ਸਮੁੱਚੇ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਹੋ ਕੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਅਗਲੇ ਲੋਕਾਂ ਵਾਸਤੇ ਔਰ ਘੱਟ ਮਹੀਨੇ 'ਚ ਹੀ ਘੱਟੋ ਘੱਟ ਇਹਦਾ ਚਲਾਨ ਪੇਸ਼ ਹੋ ਕੇ ਅਦਾਲਤ ਦੇ ਵਿੱਚ ਕੇਸ ਜਾਣਾ ਚਾਹੀਦਾ ਤਾਂ ਕਿ ਬਾਕੀਆਂ ਨੂੰ ਵੀ ਕੋਈ ਸਬਕ ਮਿਲ ਸਕੇ ਕੁਲਤਾਰ ਸਿੰਘ ਆਪਾਂ ਜਿਹੜੀ ਇੱਥੇ ਸਾਰੇ ਅਸੀਂ ਡਿਬੇਟ ਕੀਤੀ ਹੈਗੀ ਆ ਮਾਮਲਾ ਇਹ ਹੈਗਾ ਕਿ ਅਸੀਂ ਸਿਆਸਤ ਤੋਂ ਪਾਸੇ ਹੋ ਕੇ ਪੰਜਾਬ ਦੇ ਹਿੱਤਾਂ ਬਾਰੇ ਪੰਜਾਬ ਦੀ ਸੁਰੱਖਿਆ ਬਾਰੇ ਪੰਜਾਬ ਦੀਆਂ ਧੀਆਂ ਬਾਰੇ ਅਸੀਂ ਇਕੱਠੇ ਕਿਵੇਂ ਸੋਚ ਸਕਦੇ ਹਾਂ ਦੇਖੋ ਜੀ ਅਕਾਊਂਟੇਬਲ ਹੋਣਾ ਚਾਹੀਦਾ ਸਿਸਟਮ ਜਦੋਂ ਜ਼ਿੰਮੇਵਾਰੀ ਫਿਕਸ ਹੋ ਗਈ ਸਭ ਤੋਂ ਵੱਡੀ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਦੀ ਮੁੱਖ ਮੰਤਰੀ ਸਾਹਿਬ ਜਦੋਂ ਜ਼ਿੰਮੇਵਾਰ ਹੋ ਕੇ ਕੰਮ ਕਰਨਗੇ ਤਾਂ ਬਿਲਕੁਲ ਥੱਲੇ ਤੱਕ ਮੈਸੇਜ ਆਉਂਦਾ ਸਭ ਕੁਝ ਠੀਕ ਹੋ ਜਾਂਦਾ ਹੁਣ ਤਾਂ ਕੋਈ ਕਿਸੇ ਨੂੰ ਪੁੱਛਣ ਵਾਲਾ ਹੀ ਨਹੀਂ ਹੈ SHO ਨੂੰ SHO ਸਰਿਆਵੇਂ ਕਹਿਣਾ ਜਾਓ ਜੀ ਮੇਰੀ ਸ਼ਿਕਾਇਤ ਕਰ ਦਿਓ ਜਿੱਥੇ ਕਰਨੀ ਹੈ ਮਤਲਬ ਜੇ ਥੱਲੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਮੈਂ ਅੱਜ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਸੀ ਉਹ ਬਿਲਕੁਲ ਸਹੀ ਹੈ ਕਹਾਵਤ ਉਹ 'ਚ ਕਹਿੰਦੇ ਨੇ ਪਰਲੋ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ ਇਹ ਹੁਣ ਪੁਲਿਸ ਸਰਕਾਰੀ ਨਹੀਂ ਹੁਣ ਤਾਂ ਪਾਰਟੀਆਂ ਦੀ ਪੁਲਿਸ ਬਣ ਗਈ ਹੈ ਅਫਸਰਾਂ ਦੀ ਪੁਲਿਸ ਬਣ ਗਈ ਪਰਸਨੈਲਿਟੀਆਂ ਦੀ ਪੁਲਿਸ ਤੁਹਾਡੇ ਇੱਕ ਪੁਰਾਣੇ ਸਾਥੀ ਨੇ ਉੱਥੇ ਇਹ ਲੋਕ ਇਨਸਾਫ ਪਾਰਟੀ ਨੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੁੱਖ ਮੰਤਰੀ ਸਾਹਿਬ ਕੋਲ ਬਹੁਤ ਜ਼ਿਆਦਾ ਬੋਝ ਹੈਗਾ ਕੰਮ ਦਾ ਤੇ ਇਹਨਾਂ ਦਾ ਜਿਹੜਾ ਮੰਤਰਾਲਾ ਹੈ ਗ੍ਰਹਿ ਮੰਤਰਾਲਾ ਕਿਸੇ ਹੋਰ ਨੂੰ ਦਿੱਤਾ ਜਾਵੇ ਨਹੀਂ ਨਹੀਂ ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਇਹ ਤਾਂ ਗੱਲਾਂ ਨਾ ਜੀ ਇਹ ਗੱਲਾਂ ਐਵੇਂ ਇਹ ਫਾਲਤੂ ਗੱਲਾਂ ਅਖਬਾਰਾਂ ਦੇ ਵਿੱਚ ਲਿਆਉਣ ਵਾਸਤੇ ਗੱਲਾਂ ਮੁੱਖ ਮੰਤਰੀ ਸਾਰੇ ਸਰਕਾਰ ਦਾ ਜ਼ਿੰਮੇਵਾਰ ਹੁੰਦਾ ਇਹ ਉਹਨੇ ਦੇਖਣਾ ਕੀ ਨਾ ਮਹਿਕਮਾ ਕਿਹਨੂੰ ਦੇਣਾ ਪਰ ਅਲਟੀਮੇਟ ਜ਼ਿੰਮੇਵਾਰੀ ਉਸੇ ਦੀ ਹੈ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਸਰਕਾਰ ਦਾ ਧਿਆਨ ਨਹੀਂ ਹੈ ਇੱਕ ਤੁਸੀਂ ਆਪਾਂ ਇਸ ਗੱਲ ਤੋਂ ਥੋੜ੍ਹਾ ਹਟ ਕੇ ਜਾਂਦੇ ਹਾਂ ਮੈਂ ਸਰਕਾਰ ਦੇ ਧਿਆਨ ਦੀ ਗੱਲ ਕਰਦਾ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੀ ਗੱਲ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਇੰਨੀ ਵੱਡੀ ਪੱਧਰ 'ਤੇ ਟੀਚਰ ਆਏ ਇੰਟੈਲੀਜੈਂਸੀ ਨੇ ਦੱਸਿਆ ਟਰੱਕ ਭਰ ਕੇ ਉੱਥੇ ਡੰਡਿਆਂ ਦੇ ਵੀ ਭੇਜੇ ਗਏ ਅਤੇ ਜਦੋਂ ਡੰਡੇ ਪੈ ਗਏ ਪੁਲਿਸ ਵੀ ਕੁਛ ਜ਼ਖਮੀ ਹੋ ਗਈ ਟੀਚਰ ਵੀ ਜ਼ਖਮੀ ਹੋ ਗਏ ਉਦੋਂ ਬਾਅਦ ਮੁੱਖ ਮੰਤਰੀ ਦੇ ਦਫ਼ਤਰੋਂ ਬਿਆਨ ਜਾਂਦਾ ਕਿ ਅਸੀਂ ਮੀਟਿੰਗ ਕਰਾਂਗੇ ਅਤੇ ਜਦੋਂ ਇੱਕ ਦਿਨ ਪਹਿਲਾਂ ਉਹਦੀ ਕਾਲ ਆਈ ਸੀ ਉਸੇ ਦਿਨ ਕਹਿੰਦੇ ਵੀ ਭਾਈ ਫਲਾਣੇ ਦਿਨ ਮੀਟਿੰਗ ਤੁਹਾਡੀ ਤੈਅ ਹੈ ਨਾ ਤੇਲ ਬਾਲੋ ਅਤੇ ਨਾ ਟਾਈਮ ਖਰਾਬ ਕਰੋ ਅਤੇ ਕਿੱਡੀ ਸੌਖੀ ਗੱਲ ਸੀ ਠੀਕ ਹੈ ਅਸਲੀਅਤ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਵਰਕ ਨਹੀਂ ਕਰ ਰਹੇ ਜਿਹਦੇ ਕਰਕੇ ਸਾਰਾ ਪੰਜਾਬ ਦਾ ਜਿਹੜਾ ਹੈਗਾ ਦਿਨੋ ਦਿਨ ਸਾਰਾ ਸਿਸਟਮ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਕਿਹਾ ਜਾਂਦਾ ਕਿ ਉਹ ਬਹੁਤ ਜ਼ਿਆਦਾ ਕੰਮ ਕਰਨ ਵਾਲੇ ਸੀਗੇ ਜਿਹੜੇ ਪ੍ਰਸ਼ਾਸਕੀ ਫੈਸਲੇ ਹੈਗੇ ਉਹ ਬਹੁਤ ਜ਼ਬਰਦਸਤ ਲੈਂਦੇ ਰਹੇ ਹੈਗੇ ਆ ਪਰ ਜਿਹੜੀ ਹੁਣ ਉਹਨਾਂ ਦੀ ਇਨਿੰਗ ਚੱਲਦੀ ਪਈ ਆ ਉਹਨਾਂ ਦੇ ਇਲਜ਼ਾਮ ਇਹੀ ਲੱਗਦੇ ਪਏ ਆ ਕਿ ਮੁੱਖ ਮੰਤਰੀ ਸਾਹਿਬ ਕੰਮ ਨਹੀਂ ਕਰ ਰਹੇ ਪੰਜਾਬ 'ਤੇ ਧਿਆਨ ਨਹੀਂ ਦੇ ਰਹੇ ਮੈਂ ਤੁਹਾਨੂੰ ਇੱਕ ਐਗਜ਼ਾਮਪਲਾਂ ਦਿੱਤੀਆਂ 3 ਐਗਜ਼ਾਮਪਲਾਂ ਮੈਂ ਤੁਹਾਡੇ ਸਾਹਮਣੇ ਵੱਡੀਆਂ ਦਿੱਤੀਆਂ ਪੰਜਾਬ ਦੇ ਅਮਨ ਕਾਨੂੰਨ ਇੱਕ ਸਿਰਸੇ ਵਾਲੇ ਸਾਧ ਦੇ ਬਾਰੇ 'ਚ ਜੋ ਹਰਿਆਣੇ 'ਚ ਕੀ ਕੁਛ ਹੋਇਆ ਅਤੇ ਸਾਡੇ ਚਿੜੀ ਨਹੀਂ ਫਟਕਣ ਦਿੱਤੀ ਉਦੋਂ ਮੁੱਖ ਮੰਤਰੀ ਸੀ ਜਿਹੜਾ ਜਾ ਕੇ ਬੈਰੀਗੇਟਾਂ 'ਤੇ ਪੁਲਿਸ ਅਫਸਰਾਂ ਨੂੰ ਨੰਬਰ ਹਨੀਪ੍ਰੀਤ ਪੰਜਾਬ 'ਚ ਲੁਕੀ ਰਹੀ ਉਦੋਂ ਕੱਲ ਹੀ 3-4 ਅਫਸਰ ਜਿਹੜੇ ਆ ਸਿੱਟ ਦੇ ਮੂਹਰੇ ਪੇਸ਼ ਹੋਏ ਆ ਇਹ ਨਹੀਂ ਗੱਲ ਹੈ ਪਰ ਕੁਝ ਚੀਜ਼ਾਂ ਕੇ ਪੀ ਜੀ ਮੈਂ ਇੱਥੇ ਕਹਿਣੀ ਜ਼ਰੂਰ ਚਾਹੁੰਦਾ ਵੀ ਫਾਰ ਐਗਜ਼ਾਮਪਲ ਲੈ ਮੈਂ ਆਪਣੀ ਮੈਂ ਸਟੂਡੈਂਟ ਲੀਡਰ ਹਾਂ ਮੈਂ ਪਹਿਲੀ ਵਾਰੀ ਸੁਣਿਆ ਵੀ ਚੋਕਲੇਟ ਡੇ ਵੀ ਕੋਈ ਹੁੰਦਾ ਇੱਕ ਉਹ ਚੋਕਲੇਟ ਕਿਰਪਾ ਕਰਕੇ ਚੀਜ਼ਾਂ ਉਹਦੇ ਨਾਲ ਨਾ ਜੋੜੋ ਤਾਂ ਬਿਹਤਰ ਹੈ ਨਹੀਂ ਮੈਂ ਉਹ ਜਾਂਚ ਦਾ ਵਿਸ਼ਾ ਹੈਗਾ ਹਾਂ ਮੈਂ ਆਨਾ ਵੀ ਸਾਡੀ ਜ਼ਿੰਮੇਵਾਰੀ ਹੈਗੀ ਅਸੀਂ ਕਿੱਧਰ ਜਾ ਰਹੇ ਹਾਂ ਸਾਰੇ ਡੇ ਹੋ ਸਕਦੇ ਆ ਨਹੀਂ ਹੋ ਸਕਦੇ ਉਹ ਬਾਅਦ ਦੀ ਗੱਲ ਹੈਗੀ ਡਾਕਟਰ ਸੰਧੂ ਹਰ ਇੱਕ ਕੁੜੀ ਨਾਲ ਗੈਂਗ ਰੇਪ ਹੋਇਆ ਉਸ ਦਾ ਜਵਾਬ ਸਰਕਾਰ ਕੀ ਦਊਗੀ ਮੈਂ ਤੁਹਾਨੂੰ ਦੱਸ ਦਿੰਦਾ ਤੁਸੀਂ ਉਸ ਡੇ ਦੀ ਮੁਖਾਲਫਤ ਕਰ ਲਓ ਮੈਂ ਤੁਹਾਨੂੰ ਨਹੀਂ ਰੋਕਦਾ ਪਰ ਸਵਾਲ ਇਹ ਹੈਗਾ ਇੱਕ ਕੁੜੀ ਇੱਥੇ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਪੰਜਾਬ ਦੇ ਵਿੱਚ ਆਈ ਹੋਈ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵੀ ਸਾਡੇ ਬੱਚਿਆਂ ਨੂੰ ਵੀ ਆਪਣੀ ਜਿਹੜੀ ਸੈਲਫ ਰਿਸਪੋਨਸੀਬਿਲਟੀ ਵੱਲ ਵਧਣਾ ਪਊਗਾ ਕਿ ਰਾਤ ਦੇ ਹਨੇਰੇ 'ਚ ਸੁਣ ਸਾਂ ਬੀਆ ਬੰਦ ਇਹ ਕੀ ਗੱਲ ਹੈ ਸੰਧੂ ਸਾਹਿਬ ਇਹ ਕੋਈ ਗੱਲ ਹੈ ਤੁਸੀਂ ਹੁਣ ਤੱਕ ਇਹ ਗੱਲ ਨਹੀਂ ਕਹੀ ਜਿਹੜੀ ਹੁਣ ਤੱਕ ਇਹ ਗੱਲ ਨਹੀਂ ਕਹੀ ਅਸੀਂ ਸਿਕਿਉਰਿਟੀ ਮਜ਼ਬੂਤ ਕਰਾਂਗੇ ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ ਇਹ ਤਾਂ ਮੈਂ ਪਹਿਲਾਂ ਕਹਤੀ ਵੀ SI ਫੜ ਕੇ ਅੰਦਰ ਦਿੱਤਾ DIG ਰਣਵੀਰ ਖੱਟੜਾ ਉੱਤੇ ਗਏ ਇਹ ਸਸਪੈਂਡ ਕੀਤਾ ਗੱਲਾਂ ਸਸਪੈਂਡ ਕਰਨ ਸੋਚਿਆ ਪੀੜਤਾਂ ਨੂੰ ਹੀ ਤੁਸੀਂ ਦੋਸ਼ੀ ਦੇ ਕਰਾਰ ਦੇਣ ਲੱਗ ਪਏ ਨਹੀਂ ਮੈਂ ਨਾ ਵੀ
अगे तो इस तरह की कोई घटना ना वापरे। एहो जी गल है कि बच्चे चंगे कपड़े पाउण भड़काउण नहीं, कपड़े ना पाउण नहीं, तेरे केड़ियां गल्लां। मैं तो लास्ट सवाल लैना चाहुंदा, मैं चर्चा समाप्त करनी है। असीं किहो जी मानसिकता का पसारा कर रहे हैं पंजाब दे विच, मैनूं इस सवाल दा जवाब दे दो। देखो इस सवाल जिहड़ा हैगा जो समाज शास्त्री है उन्होंने नाल ज़्यादा जुड़िया हैगा, पर गल आती है जो डिजनरेशन सैटअप होंगे हैगा, तुम्हें यही कह सकते कि थल्यों उत्ते जा रहे हैं उत्तों थले जा रहे हैं। रिस्पोंसिबल किसी ना किसी हद तक सारे होंगे है। हमने गल जी हुई पंजाब आइडियल होएगा जितों साड़ी भैन जी है, अज रात है, दिन है, जेवर पाए है, खुले आम बगैर किसी डर तक कितने भी जा सकन, वह समा कदों आएगा? सवाल तो यह है किन्ने वरे हो गए ने सानू कहंदे असीं आजाद हैगे, वह समा कदे आएगा कि नहीं आएगा? भूटान च अजे भी कोई जिंदरा नहीं लाउंदा, कोई उथे क्राइम रेट मतलब और हैप्पीनेस इंडेक्स सब तो मेरा ख्याल उपर है दुनिया दे। बिल्कुल ओदे चर्चा भी कीती सी। इस करके क्यों नहीं असीं साडे देश अपने दे विच एग्जांपल है गया, जे समाज नूं बचाया जावे, जो उथों दे रूलर उथे समाज नूं बचाउण दे, समाज बच सकदा। चलो चलो बहुत धन्यवाद रसमजीत सिंह तुहाडा, शशि कांत जी तुहाडा, चंजी बराड़ तुहाडा, डॉक्टर तरन सिंह तुहाडा, कुलतार सिंह संधवा तुहाडा, बहुत धन्यवाद। जे पंजाब दे लोक जां मुल्क दे लोक असुरक्षित महसूस करन लगन तां इहदा मतलब सारे सिस्टम दे विच कमी है की है, चाहे वह पोलिटिकल सिस्टम सिर्फ पुलिस तंत्र नाल जोड़ के असीं देखते हैं क्या, पर सवाल इत्थे है कि यह रुकदा हैगा कि बेरोज़गारी ते जिहड़ा आर्थिक असामापन हैगा ते समाजिक ताने बाणे दे विच जिहड़ियां उलझन आ रही है, वह सारे इस लई जिम्मेवार है क्या, पर सरकार अपनी जिम्मेवारी तो भज नहीं सकती। सरकार यह नहीं कह सकती कि समाज नूं सोचना पवेगा, सरकार नूं सोचना पवेगा, समाज ने तो उन्होंने वोटां पाईआं, जे सरकार सोचेगी नहीं तो फिर असीं सवाल पुछांगे कानून व्यवस्था का कैप्टन कौन है? बहुत धन्यवाद।